जस टीवी देख रहे हो तुसी, मैं केपी सिंह तुहाडा स्वागत करता। पाकिस्तान दे विच करतारपुर लांघे की संघे बुनियाद रख दी गई है। पाकिस्तान के प्रधानमंत्री इमरान खान ने यह रस्म निभाई है, तो उस दे नाल भारत तो मेहमान भी उत्थे शामिल होए। कोई तस्वीर जिहड़ियां अपने आप विच बहुत कुछ बयान करके पहिना तस्वीर के नाल नाल जिहड़े उत्थे संबोधन होए वह भी बहुत कुछ बयान करके पैगाम उत्थों दोस्ती दा आया। तो किसी ने अपनी दोस्ती की गल की, किसी ने कहा कि मेरा इत्थे कोई दोस्त नहीं गा, सारा रस्ता जड़ा के वो दोस्ती त्या के रुकता हैगा। क्योंकि इमरान खान साहब एक गल कहते हैं कि है जो परमाणु हथियार के मुल्क हो तो उन्होंने आपस में जंग का जो जिक्र हों तो पागलपन है, तो राह दोस्ती का बंद बचता हैगा। तो इस दोस्ती के राह बचते तो सियासत की करेगी, असी उस सवाल पूछना कि संघे बुनियाद पर सियासत कि बुनियाद रखेगी। पाकिस्तान के प्रधानमंत्री इमरान खान साहब जो अपना संबोधन करते हैं तो मनी न्याजी का शेर बोलते हैं, कुछ उस शहर के लोग जालम सन, कुछ उस शहर के लोग जालम सन, तो कुछ सानू मरन का शौक भी सीगा। ये सत्रां इमरान खान साहब ने उत्थे बोलियां। नवजोत सिंह सिद्धू ने भी कुछ शायरी उत्थे बोली है कि है पहना सब के विचाले बहुत लंबे संबोधन होया, तो बहुत कुछ उनके विचों उन्हें जिक्र किया जा सकता, उन्हों की गलबात की जा सकती है। पर असी जे चर्चा करनी हैगी है तो साढ़े को इन्ना वक्त नहीं हैगा कि उन्होंने सारी गलों पर चर्चा की जाए, जो तो सारा संबोधन सुनाया जा सके। पर कुछ अंश है जोड़े दोस्ती की गल करते हुए वो तुम्हें तो जरूर सुनावे, उस तो बाद चर्चा शुरू करा। पाकिस्तान जीवे, हसदा वसदा ये सारा जहान जीवे, धरती पौन पानी बूटे जीव प्राणी, सूरज चन्न सितारे ये सारा आसमान जीवे, जीवे रहम हर इंसान दे दिल दे अंदर, ते शान बान आन दे नाल हर इंसान जीवे, ते प्यार अमन खुशहाली दा रूप बन के मेरा यार दिलदार इमरान खान जीवे। यहां मेरा कोई मित्र नहीं है, मेरा कोई दोस्त नहीं, मेरा कोई रिश्तेदार नहीं है। आज मुझे बुलावा मिला है धन बाबा नानक का, जिस करके वो अरदासें जो करोड़ों मेरे भाइयों बहनों ने 70 सालों से की है, आज इस गरीब को इधर नतमस्तक होने का मौका मिला। मैं आज उस अरदास के साथ आई हूँ कि मेरे जैसे जहां भी अरदास कर रहे हैं उनको भी इसके खुले दर्शन दीदार मिलके वो भी अपनी इबादत करें और अपनी झोली खुशियों से भर सके। जंग नहीं करनी तो दूसरा रास्ता दोस्ती के अलावा क्या है? तो कौन सा जुर्म किया था सिद्धू ने यहाँ के? और माशाल्लाह सिद्धू, मैं आपको एक बात बता दूं, जो मैंने कल से देख रहा हूं यहाँ, आप बिछा किधर आके इलेक्शन लड़ने, आप या पाकिस्तान में इलेक्शन जीत जाएंगे और पंजाब में खास तौर पे। और मैं आखिर में ये भी कहना चाहता हूं कि जो मैंने दो किस्म के पॉलिटिशियन बताए थे ना, एक होता है जो चांस लेता है, जो बड़ी ख्वाब देखता है, दूसरा है वो डर डर के अपना वोट बैंक देखता है, दूसरा नफरतें फैला के वोट लेता है, और एक इंसानों को जोड़ के वोट लेता है। मैं ये उम्मीद रखता हूं कि ये ना हो कि हमें सिद्धू की इंतजार करनी पड़े कि जब वो वजीर आजम बनेगा तब दोस्ती होगी पाकिस्तान और हिंदुस्तान की। मैं उम्मीद रखता हूं कि वहां ऐसी लीडरशिप आ जाए कि पहली उनमें यह ताकत हो। देखिए, लीडरशिप को ताकत चाहिए, एक ताकत चाहती है, दोस्ती ताकत चाहती है। ये दोस्ती ताकत लियाऊगा कौन? सवाल बहुत महत्वपूर्ण है। एक बड़ा सवाल इस चर्चा के विच असी ही पूछा कि करतारपुर लांघे दे संघे बुनियाद वेले हुई तकरीरों चो किहड़ा राह निकलेगा? इस राह ते इस चर्चा करनी है कि है। खास पैनल साडे नाल मौजूद हैगा, उन्हां दा तुहाडा तारुफ करा रहे हैं। ब्रिगेडियर कुलदीप सिंह कालो, ये रख्या मार ने, जानकार ने सरहदां ते की कुछ हुंदा ते भारत पाकिस्तान के रिश्ते सरहदां कारण विगड़दे कदों ते बणदे कदों है। ब्रिगेडियर कालो, तुहाडा बहुत स्वागत है। डॉक्टर गुरदर्शन सिंह ढिल्लों, ये सिख बुद्धिजीवी तौर पर साढ़े इतने मौजूद रहने के। डॉक्टर गुरदर्शन सिंह ढिल्लों, पता है कि आस्था के विचाले सियासत का राह जिहड़ा वो किवें तैयार किया जाता है, भावनावां नूं किवें वरत्या जाता है, पर इस सब के विचाले भावनावां नूं सियासत तों वाख किया जा सकता है? डॉक्टर ढिल्लों, तुहाडा बहुत स्वागत है। ये सवाल तुहाडे तों होण दी जरूरत। विक्रमजीत सिंह सीनियर पत्रकार ने, यह जम्मू कश्मीर दीआं सरहदां ते पत्रकारी कर चुके हैं, तो इन्हां नूं पता है कि पाकिस्तान
ਉਧਰੋਂ ਕੀ ਕਰਦਾ ਹੈਗਾ ਅਤੇ ਹਿੰਦੁਸਤਾਨ ਇੱਧਰੋਂ ਕੀ ਜਵਾਬ ਦਿੰਦਾ ਹੈਗਾ ਅਤੇ ਪੰਜਾਬ ਦੇ ਤਾਂ ਰਹਿਣ ਵਾਲੇ ਹੈਗੇ ਇਹਨਾਂ ਨੂੰ ਪਤਾ ਹੈਗਾ ਕਿ ਪੰਜਾਬ ਸਰਹੱਦੀ ਸੂਬਾ ਅਤੇ ਪੰਜਾਬ ਦੀਆਂ ਲੋੜਾਂ ਹੈ ਕੀ ਅਤੇ ਕਰਤਾਰਪੁਰ ਲਾਂਘਾ ਲੋੜਾਂ ਪੂਰੀਆਂ ਕਰੇਗਾ ਕਿਵੇਂ। ਵਿਕਰਮਜੀਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ, ਤੁਹਾਡੇ ਸਾਰੇ ਸਵਾਲ ਜਵਾਬ ਹੋਣਗੇ। ਡਾਕਟਰ ਤਾਰਾ ਸਿੰਘ ਸੰਧੂ ਇਹ ਕਾਂਗਰਸ ਦੇ ਬੁਲਾਰੇ ਨੇ, ਪਰ ਡਾਕਟਰ ਤਾਰਾ ਸਿੰਘ ਸੰਧੂ ਹਰਾਂ ਨੂੰ ਪਤਾ ਹੈਗਾ ਕਿ ਪਾਕਿਸਤਾਨ ਅਤੇ ਭਾਰਤ ਦੇ ਵਿਚਾਲੇ ਦੋਹਾਂ ਪੰਜਾਬਾਂ ਦਾ ਰਿਸ਼ਤਾ ਕੀ ਹੈਗਾ, ਉਸ ਰਿਸ਼ਤੇ ਦੀ ਗੱਲ ਹੋਵੇਗੀ, ਦੋਸਤੀ ਦੀ ਗੱਲ ਹੋਵੇਗੀ, ਸਾਂਝ ਦੀ ਗੱਲ ਹੋਵੇਗੀ। ਡਾਕਟਰ ਤਾਰਾ ਸੰਧੂ ਸਿਆਸਤ ਤੋਂ ਉੱਠ ਕੇ ਵੀ ਸ਼ਾਇਦ ਕੋਈ ਗੱਲ ਕਰ ਜਾਣ, ਮੈਂ ਉਮੀਦ ਕਰਦਾ। ਡਾਕਟਰ ਤਾਰਾ ਸੰਧੂ ਤੁਹਾਡਾ ਬਹੁਤ ਸਵਾਗਤ ਹੈ। ਮਾਲਵਿੰਦ ਸਿੰਘ ਕੰਗ ਇਹ ਭਾਰਤੀ ਜਨਤਾ ਪਾਰਟੀ ਨੁਮਾਇੰਦਗੀ ਕਰਦੇ ਆ, ਭਾਰਤੀ ਜਨਤਾ ਪਾਰਟੀ ਇਸ ਮੁੱਦੇ 'ਤੇ ਕਿਸ ਤਰੀਕੇ ਨਾਲ ਆਪਦੇ ਆਪ ਨੂੰ ਅੱਗੇ ਵਧਾਉਂਦੀ ਹੈਗੀ, ਕਿਉਂਕਿ ਸਰਕਾਰ ਦਾ ਸਭ ਤੋਂ ਵੱਡਾ ਹਿੱਸਾ ਭਾਰਤੀ ਜਨਤਾ ਪਾਰਟੀ ਦਾ ਅਤੇ ਮਾਲਵਿੰਦ ਸਿੰਘ ਕੰਗ ਆਪਣੀ ਪਾਰਟੀ ਦੇ ਨੌਜਵਾਨ ਚਿਹਰੇ ਆ ਅਤੇ ਨੌਜਵਾਨਾਂ 'ਤੇ ਬਹੁਤ ਉਮੀਦ ਹੁੰਦੀ ਆ ਅਤੇ ਇਹ ਨੌਜਵਾਨ ਕੀ ਸੋਚਦਾ ਹੈਗਾ, ਮਾਲਵਿੰਦ ਸਿੰਘ ਕੰਗ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਕੰਗ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਅਮਰਜੀਤ ਸਿੰਘ ਧਾਰਨੀ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਆ ਅਤੇ ਇਹਨਾਂ ਦੀ ਪਾਰਟੀ ਦੇ ਸੀਨੀਅਰ ਆਗੂ ਨੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਉਹ ਵੀ ਉੱਥੇ ਪਹੁੰਚੇ ਅਤੇ ਉਹਨਾਂ ਨੇ ਵੀ ਉੱਥੇ ਤਕਰੀਰ ਕੀਤੀ ਹੈਗੀ ਹੈ ਅਤੇ ਅਮਰਜੀਤ ਸਿੰਘ ਧਾਰਨੀ ਖੁਦ ਆਪ ਵੀ ਸਿਆਸਤ ਦਾ ਚੰਗਾ ਤਜਰਬਾ ਰੱਖਦੇ ਹੈਗੇ ਆ, ਇੱਕ ਪੇਸ਼ੇ ਤੌਰ 'ਤੇ ਵਕੀਲ ਹੈਗੇ ਆ, ਪਰ ਆਪਣੀ ਪਾਰਟੀ ਦੀ ਵਕਾਲਤ ਕਿਵੇਂ ਕਰ ਪਾਉਂਦੇ ਆ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਧਾਰਨੀ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾ ਸਵਾਲ ਮੈਂ ਵਿਕਰਮਜੀਤ ਤੁਹਾਨੂੰ ਕਰਨਾ ਚਾਹੂੰਗਾ। ਵਿਕਰਮਜੀਤ, ਜਦੋਂ ਇੱਕ ਪੱਤਰਕਾਰ ਸੋਚਦਾ ਕਿ ਦੋਸਤੀ ਦਾ ਪੈਗਾਮ ਆਇਆ ਤਾਂ ਪੱਤਰਕਾਰ ਕੀ ਕਹਿੰਦਾ, ਕਿਉਂਕਿ ਦੋਹਾਂ ਦੇਸ਼ਾਂ ਦੇ ਵਿਚਾਲੇ ਜਿਹੜਾ ਮੀਡੀਆ ਚਰਚਾ ਕਰਦਾ ਪਿਆ, ਮੈਂ ਉਸ ਮੀਡੀਆ ਜ਼ਿਕਰ ਕਰਨਾ ਚਾਹੂੰਗਾ, ਮੀਡੀਆ ਚਰਚਾ ਕਰਦਾ ਪਿਆ ਕਿ ਵਿਦੇਸ਼ ਮੰਤਰੀ ਨੂੰ ਸਮਝ ਨਹੀਂ ਆ ਰਹੀ ਕਿ ਵਿਦੇਸ਼ ਮੰਤਰੀ ਨੇ ਕਹਿਣਾ ਕੀ ਆ ਭਾਰਤ ਦੀ ਨੇ, ਅਤੇ ਜਦੋਂ ਭਾਰਤ ਗੱਲ ਕਰਦਾ, ਭਾਰਤ ਦਾ ਮੀਡੀਆ ਗੱਲ ਕਰਦਾ ਜਾਂ ਅਸੀਂ ਸਾਰੇ ਗੱਲ ਕਰਦੇ ਹਾਂ, ਉਦੋਂ ਇਹ ਗੱਲ ਕਰਦੇ ਹਾਂ ਕਿ ਪਾਕਿਸਤਾਨ ਦੇ ਵਿਦੇਸ਼ ਮੰਤਰੀ ਨੂੰ ਪਤਾ ਨਹੀਂ ਕਿ ਕਹਿਣਾ ਕੀ ਆ, ਹੁਣ ਦੋਸਤੀ ਸਾਂਝ ਜਾਂ ਦੋਸਤੀ ਬੁਨਿਆਦ ਰੱਖੇਗਾ ਕੌਣ? ਵਿਕਰਮਜੀਤ, ਨਹੀਂ, ਆਈ ਥਿੰਕ ਇਹ ਇੱਕ ਬਹੁਤ ਵੱਡੀ ਪੀਪਲਸ ਪਾਵਰ, ਪੀਪਲ ਦੇ ਇਮੋਸ਼ਨਸ, ਉਹਨਾਂ ਦੀ ਜਿਹੜੀ ਸੈਂਟੀਮੈਂਟਸ ਨੇ, ਫੀਲਿੰਗ, ਉਹਦੀ ਇੱਕ ਬਹੁਤ ਵੱਡੀ ਵਿਕਟਰੀ ਹੈ ਕਿ ਕੋਰੀਡੋਰ ਦੋਨੋਂ ਕੰਟਰੀਜ਼ ਅਗਰੀ ਅਪੋਨ ਕਰ ਗਏ ਨੇ। ਅੱਗੇ ਕੀ ਹੁੰਦਾ, ਕੋਰੀਡੋਰ ਮਟੀਰੀਅਲਾਈਜ਼ ਪੂਰਾ ਹੁੰਦਾ, ਕਿੰਨੇ ਸੈਬੋਟਾਜ ਅਟੈਂਪਟਸ ਹੁੰਦੇ ਆ, ਉਹ ਓਨਲੀ ਟਾਈਮ ਵਿਲ ਟੈਲ ਅਸ। ਪਰ ਮੈਂ ਇਹ ਗੱਲ ਕਹਿ ਸਕਦਾ ਕਿ ਇੱਕ ਬਹੁਤ ਹੀ ਵੱਡਾ ਮੋਮੈਂਟਮ ਬਿਲਡਅਪ ਹੋ ਗਿਆ ਆਫ ਪੀਪਲਸ ਫੀਲਿੰਗਸ, ਔਰ ਆਈ ਥਿੰਕ ਇਸ ਬਾਰੇ ਵੀ ਕਿਹਾ ਗਿਆ ਕਿ ਇੱਕ ਟ੍ਰਾਇੰਫ ਆਫ ਪੀਪਲਸ ਫੋਰਨ ਪੋਲਿਸੀ ਹੈ, ਜਿਸਨੂੰ ਨਵਜੋਤ ਸਿੱਧੂ ਨੇ ਕਿਹਾ ਕਿ ਇੱਕ ਪੀਪਲਸ ਫੋਰਨ ਪੋਲਿਸੀ ਹੈ। ਮੈਨੂੰ ਨਹੀਂ ਲੱਗਦਾ ਕਿ ਮੋਦੀ ਸਰਕਾਰ ਦਿਨੋਂ ਇਹ ਕੋਰੀਡੋਰ ਚਾਹੁੰਦੀ ਸੀ, ਇਹ ਇਹਨਾਂ ਨੇ ਦੇਵਰ ਪੁੱਟ ਇਨ ਟੂ ਅ ਕੋਰਨਰ, ਜਿਹਨੂੰ ਕਹਿੰਦੇ ਨੇ ਮਜਬੂਰ ਹੋ ਗਏ, ਅਤੇ ਪਾਕਿਸਤਾਨ ਦੀ 28 ਨੂੰ ਸੀਗੀ ਸੈਰਮਨੀ, ਇਹਨਾਂ ਨੂੰ 26 ਨੂੰ ਕੀਤੀ, ਔਰ ਤੁਸੀਂ ਇਹ ਦੇਖੋਗੇ ਜਿਸ ਤਰ੍ਹਾਂ ਇਹਨਾਂ ਨੇ 26 ਨੂੰ ਸੈਰਮਨੀ ਕੀਤੀ, ਕੋਈ ਅਰੇਂਜਮੈਂਟ ਠੀਕ ਨਹੀਂ, ਕੋਈ ਇਹਨਾਂ ਨੇ ਐਂਡ ਪਲੈਨਿੰਗ ਨਹੀਂ ਠੀਕ ਕਰੀ, ਇਹੀ ਸ਼ੋਅ ਕਰਦਾ ਕਿ ਇਹਨਾਂ ਨੇ ਲਾਸਟ ਮਿਨਟ ਡਿਸੀਜਨ ਦਿੱਤੀ ਔਰ ਐਂਡ ਦੇ ਵੈਂਟ ਅਹੈਡ ਜਸਟ ਟੂ ਸ਼ੋਅ। ਅੱਗੇ ਕੋਈ ਰਾਹ ਦੱਸਦਾ ਕਿ ਨਹੀਂ ਵਿਕਰਮਜੀਤ? ਅੱਗੇ ਰਾਹ ਮੈਨੂੰ ਨਹੀਂ ਲੱਗ ਰਿਹਾ ਐਟ ਦ ਮੋਮੈਂਟ ਕਿ ਦੇਖੋ ਨਾ, ਕਿਉਂਕਿ ਭਾਰਤ ਦੇ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਇਹ ਗੱਲ ਕਹਿੰਦੇ ਆ ਕਿ ਕਰਤਾਰਪੁਰ ਦਾ ਲਾਂਘਾ ਇੱਕ ਵੱਖਰੀ ਚੀਜ਼ ਹੈ ਅਤੇ ਗੱਲਬਾਤ ਜਿਹੜੀ ਉਹ ਜੋ ਟੈਰਰ ਰੋਕੂਗਾ ਫਿਰ ਹੋਊਗਾ। ਮੈਂ ਇਸ ਕੁਐਸਚਨ ਨੂੰ, ਇਹ ਸਭ ਤੋਂ ਇੰਪੋਰਟੈਂਟ ਸਵਾਲ ਹੈ ਐਕਚੁਅਲੀ ਦਿਸ ਇੰਟਾਇਰ ਥਿੰਗ, ਕਿਉਂਕਿ ਵਿਦਾਊਟ ਜੀਓਪੋਲੀਟੀਕਲ ਅੰਡਰਸਟੈਂਡਿੰਗ ਇਹ ਸਾਰਾ ਇਸ਼ੂ ਤੁਸੀਂ ਨਹੀਂ ਸਮਝ ਸਕਦੇ। ਪਾਕਿਸਤਾਨ ਨੇ ਦੇਖੋ ਆਫਟਰ ਕਰਤਾਰਪੁਰ ਸਾਹਿਬ ਦੀ ਗੱਲ ਫਾਈਨਲਾਈਜ਼ ਹੋ ਗਈ, ਇਹਨਾਂ ਨੇ ਕੱਲ੍ਹ ਸਟੇਟਮੈਂਟ ਇਸ਼ੂ ਕਰਤੀ ਕਿ ਅਸੀਂ ਮੋਦੀ ਸਾਹਿਬ ਨੂੰ ਸਾਰਕਲੀ ਇਨਵਾਈਟ ਕਰਾਂਗੇ, ਠੀਕ ਹੈ ਨਾ। ਸੋ ਇਮੀਡੀਏਟਲੀ ਦੇ ਐਸੋਸੀਏਟਿਡ ਅ ਜੀਓਪੋਲੀਟੀਕਲ ਕਨਸੈਪਟ ਟੂ ਦੀ ਕਰਤਾਰਪੁਰ ਸਾਹਿਬ ਬ੍ਰੇਕ ਥਰੂ। ਫਿਰ ਇਹਨਾਂ ਨੇ ਕੀ ਕੀਤਾ, ਇਹਨਾਂ ਦੇ ਫੋਰਨ ਮਿਨਿਸਟਰੀ ਦੇ ਸਪੋਕਸਪਰਸਨ ਡਾਕਟਰ ਮੁਹੰਮਦ ਫੈਜ਼ਲ ਨੇ ਕਿਹਾ ਕਿ ਅਗਰ ਕਰਤਾਰਪੁਰ ਸਾਹਿਬ ਖੁੱਲ੍ਹ ਸਕਦਾ ਹੈ ਤਾਂ ਜੰਮੂ ਕਸ਼ਮੀਰ ਕਿਉਂ ਨਹੀਂ ਖੁੱਲ੍ਹ ਸਕਦਾ? ਉਹਨਾਂ ਦੇ ਬਾਰਡਰ ਜਿਹੜੇ ਲੋਕ ਇੱਕ ਦੂਜੇ ਨਾਲ ਮਿਲ ਨਹੀਂ ਸਕਦੇ ਵਿਦਾਊਟ ਪਰਮਿਟ, ਉਹ ਕਿਉਂ ਨਹੀਂ ਮਿਲ ਸਕਦੇ? ਸੋ ਇੱਕ ਹੋਰ ਇਹਨਾਂ ਨੇ ਉੱਥੇ ਜੰਮੂ ਕਸ਼ਮੀਰ ਨੂੰ ਇਹਦੇ ਨਾਲ ਟਾਈ ਅਪ ਕਰਤਾ। ਤੀਜਾ, ਅੱਜ ਪਾਕਿਸਤਾਨ ਦੇ ਜਿਹੜੇ ਅਰੇਂਜਮੈਂਟ ਦੇਖੋ, ਉਹਨਾਂ ਨੇ ਇਸਲਾਮਾਬਾਦ ਵਿੱਚ ਸਾਰੇ ਫੋਰਨ ਡਿਪਲੋਮੈਟਸ ਨੂੰ ਇਨਵਾਈਟ ਕਰਕੇ ਜਹਾਜ਼ ਭਰ ਕੇ ਫੋਰਨ ਡਿਪਲੋਮੈਟਸ ਨੂੰ ਲੈ ਕੇ ਆਏ ਕਰਤਾਰਪੁਰ, ਔਰ ਇਹਨਾਂ ਨੇ ਕਰਤਾਰਪੁਰ ਦੇ ਪਲੈਟਫਾਰਮ ਨੂੰ ਯੂਜ਼ ਕੀਤਾ ਟੂ ਸ਼ੋਅ ਦ ਵਰਲਡ ਕਿ ਵੀ ਆਰ ਫੋਰ ਪੀਸ, ਵੀ ਆਰ ਫੋਰ ਸਾਰਕ ਰੀਜਨਲ ਇੰਟੀਗ੍ਰੇਸ਼ਨ, ਇਹ ਇੰਡੀਆ ਨਹੀਂ ਮੰਨ ਰਿਹਾ, ਠੀਕ ਹੈ। ਸੋ ਉਹਨਾਂ ਨੇ ਜੀਓਪੋਲੀਟੀਕਲੀ ਕਰਤਾਰਪੁਰ ਨੂੰ ਯੂਜ਼ ਕੀਤਾ ਟੂ ਪ੍ਰਜੈਂਟ ਟੂ ਦ ਗਲੋਬ ਕਿ ਅਸੀਂ ਤਾਂ ਪੀਸ ਲਈ ਮੂਵ ਕਰ ਰਹੇ ਹਾਂ, ਇੰਡੀਆ ਦੀ ਡੋਮੈਸਟਿਕ ਕੰਪਲਸ਼ਨਸ ਹੈ, ਮਿਸਟਰ ਮੋਦੀ ਦੀ ਵੋਟ ਬੈਂਕ ਪੋਲੀਟਿਕਸ ਚੱਲਦੀ ਹੈ। ਅੱਜ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਬਿਲਕੁਲ ਸਾਫ਼ ਜ਼ਿਕਰ ਕੀਤਾ, ਕਹਿੰਦਾ ਇਹ ਜਿਹੇ ਪੋਲੀਟੀਸ਼ੀਅਨ ਲੀਡਰਸ ਨੇ ਜਿਹੜੇ ਵੋਟ ਬੈਂਕ ਨੂੰ ਸੋਚਦੇ ਨੇ ਔਰ ਜਿਹੜੇ ਨਫ਼ਰਤ ਦੀ ਰਾਜਨੀਤੀ 'ਤੇ ਆਪਣੀ ਵੋਟਸ ਲੈਂਦੇ ਨੇ, ਇਹ ਡਾਇਰੈਕਟ ਰੈਫਰੈਂਸ ਠੀਕ ਹੈ ਇੰਡੀਆ ਨੂੰ, ਠੀਕ ਹੈ। ਸੋ ਮੈਂ ਕਹਿ ਰਿਹਾ ਔਰ ਉਹਦੇ ਰਿਟੈਲੀਏਸ਼ਨ ਵਿੱਚ ਸੁਸ਼ਮਾ ਸਵਰਾਜ ਜੀ ਇਜ਼ ਔਨ ਦ ਡਿਫੈਂਸਿਵ, ਔਰ ਉਹਨਾਂ ਨੇ ਕਿਹਾ ਕਿ ਕਰਤਾਰਪੁਰ ਸਾਹਿਬ ਔਰ ਡਾਇਲੋਗ ਜਿਹੜਾ ਉਹ ਨਾਲ ਨਾਲ ਨਹੀਂ ਜਾਣਗੇ, ਕਿਉਂਕਿ ਇਹਨਾਂ ਨੂੰ ਪ੍ਰੋਬਲਮ ਪੈ ਰਹੀ ਹੈ ਹੁਣ, ਕਿਉਂਕਿ ਇਹਨਾਂ ਦੀ ਪਾਕਿਸਤਾਨ ਨੇ ਇੱਕ ਬੜਾ ਹੀ ਕਲੈਵਰ ਜੀਓਪੋਲੀਟਿਕਸ ਖੇਡੀ ਇਹਦੇ ਵਿੱਚ, ਠੀਕ ਹੈ। ਡਾਕਟਰ ਦੱਸੋ ਚਲੋ,
ਤੁਹਾਡੇ ਤੋਂ ਮੈਂ ਇਸ ਕਰਕੇ ਸਮਝਣ ਦੀ ਕੋਸ਼ਿਸ਼ ਕਰ ਰਿਹਾ ਕਿਉਂਕਿ ਜਦੋਂ ਇੱਕ ਪੱਤਰਕਾਰ ਦੇ ਨਜ਼ਰੀਏ ਤੋਂ ਸਾਰੀਆਂ ਚੀਜ਼ਾਂ ਆਉਂਦੀਆਂ ਕਿ ਜੀਓ ਪੋਲੀਟੀਕਲ ਕਿਸ ਤਰੀਕੇ ਨਾਲ ਹੋ ਰਿਹਾ, ਮੇਰਾ ਸਵਾਲ ਇਹ ਹੈਗਾ ਕਿ ਧਰਮ ਦੇ ਨਾਂ 'ਤੇ ਜੇ ਇੱਕ ਲਾਂਘਾ ਖੁੱਲ੍ਹਦਾ ਪਿਆ ਹੈਗਾ, ਉਸ ਲਾਂਘੇ ਨੂੰ ਅੱਗੇ ਦੋਸਤੀ ਦੇ ਰਾਹ ਵੱਲ ਉਸ ਦਾ ਦਾਇਰਾ ਵੱਡਾ ਕੀਤਾ ਜਾ ਸਕਦਾ ਕਿ ਨਹੀਂ ਕੀਤਾ ਜਾ ਸਕਦਾ? ਜੇ ਪਾਕਿਸਤਾਨ ਇਸ ਮਾਮਲੇ 'ਚ ਪਹਿਲ ਕਰਦਾ ਪਿਆ, ਜੇ ਹਿੰਦੁਸਤਾਨ ਹੈ ਜਿਹੜਾ ਉਹ ਵੇਟ ਕਰ ਰਿਹਾ ਹੈਗਾ ਕਿ ਅਸੀਂ ਕਿੱਥੇ ਜਾ ਕੇ ਰੁਕਣਾ ਹੈਗਾ, ਜੇ ਪਾਕਿਸਤਾਨ ਪਹਿਲ ਕਰ ਰਿਹਾ ਤਾਂ ਸਾਨੂੰ ਉਸਦਾ ਵੈਲਕਮ ਕਰਨਾ ਚਾਹੀਦਾ ਹੈ। ਦੇਖੋ, ਮੈਂ ਜੋ ਸਮਝਿਆ ਪਹਿਲਾਂ ਵੀ ਜਦੋਂ ਇੱਧਰਲੇ ਪਾਸੇ ਜੋ ਇਹ ਜਸ਼ਨ ਹੋਇਆ 26 ਤਰੀਕ ਨੂੰ, ਮੋਸਟ ਅਨਔਰਗੇਨਾਈਜ਼ਡ, ਮਤਲਬ ਉਸ ਚੀਜ਼ ਦੇ ਵਿੱਚ ਹਿੰਦੁਸਤਾਨ ਦੇ ਲੋਕਾਂ ਨੇ ਆਪਣਾ ਜਨਾਜ਼ਾ ਨਿਕਾਲ ਦਿੱਤਾ। ਉਹ ਸਪੀਚਿਸ ਵੀ ਜਿਹੜੀਆਂ ਸਪਿਰਿਟਲੈਸ ਐਂਡ ਵਿਦਆਊਟ ਐਨੀ ਮੋਟੀਵੇਸ਼ਨ, ਵਿਦਆਊਟ ਐਨੀ ਇਮੇਜ ਗਿਵਿੰਗ ਟੂ ਦੀ ਪਬਲਿਕ। ਦੂਸਰੇ ਪਾਸੇ ਜਿਹੜੀਆਂ ਉਹ ਮੈਂ ਹਾਲੇ ਤੱਕ ਦੇਖੀਆਂ ਨਹੀਂ, ਪਰ ਮੈਨੂੰ ਲੱਗਦਾ ਉੱਥੇ ਉਹਨਾਂ ਦੀ ਬੈਟਰ ਪਰਫਾਰਮੈਂਸ ਆ ਦੈਨ ਇਨ ਕੰਪੈਰੀਜ਼ਨ ਟੂ ਦੀ ਈਵੈਂਟ ਵਿੱਚ ਹੈਜ਼ ਹੈਪਨਡ ਹੇਅਰ ਔਨ 28th ਨੂੰ ਹੋਇਆ ਨਾ ਜੀ। ਤੋ ਅੱਜ ਸਿਚੁਏਸ਼ਨ ਇਹ ਹੈ ਕਿ ਫਸਟ ਆਫ ਆਲ ਯੂ ਵਿਲ ਹੈਵ ਟੂ ਅੰਡਰਸਟੈਂਡ ਦੀ ਮੈਸੇਜ ਆਫ ਗੁਰੂ ਨਾਨਕ। ਗੁਰੂ ਨਾਨਕ ਦਾ ਵਰਡ ਵੀ ਉਹ ਜਿਹੜਾ ਪਿਆਰ ਆ, ਪਿਆਰ ਕਰਨਾ ਬਹੁਤ ਮੁਸ਼ਕਿਲ ਹੁੰਦਾ, ਬਹੁਤ ਔਖਾ ਹੁੰਦਾ, ਬਹੁਤ ਡਿਫੀਕਲਟੀ ਹੁੰਦੀ ਹੈ, ਲੇਕਿਨ ਜਿਹੜੀ ਲੜਾਈ ਕਰਨੀ ਉਹ ਬਹੁਤ ਈਜ਼ੀ ਹੁੰਦੀ ਆ, ਉਹ ਕੁਇਕ ਹੁੰਦੀ ਆ, ਫਾਸਟ ਹੁੰਦੀ ਹੈ। ਤੋ ਅੱਜ ਜਿਹੜੀਆਂ ਦੋਨੇ ਸਿਆਸਤਦਾਨ ਆ ਦੋਨੇ ਪਾਸੇ, ਮੈਂ ਸਮਝਦਾ ਉਹਨੂੰ ਸਿਆਸਤ ਛੱਡ ਕੇ ਸਟੇਟਸਮੈਨਸ਼ਿਪ ਹੋਣੀ ਚਾਹੀਦੀ। ਸਟੇਟਸਮੈਨਸ਼ਿਪ ਦੇ ਵਿੱਚ ਆ ਕੇ ਇੱਕ ਪਿਆਰ ਮੁਹੱਬਤ ਦਾ ਜਿਹੜਾ ਗੁਰੂ ਨਾਨਕ ਦਾ ਮੈਸੇਜ ਆ, ਦੈਟ ਸ਼ੁੱਡ ਬੀ ਇਨਕਾਰਪੋਰੇਟਿਡ। ਔਰ ਗੁਰੂ ਨਾਨਕ ਦਾ ਸੱਚ ਦੇ ਉੱਤੇ ਵੀ ਆਪਣਾ ਇੱਕ ਬਹੁਤ ਬੜੀ ਇੰਟਰਪ੍ਰੀਟੇਸ਼ਨ ਹੈ ਕਿ ਸੱਚ ਕਾਫੀ ਨਹੀਂ, ਸੱਚ ਤੋਂ ਉੱਤੇ ਸੱਚਾ ਆਚਾਰ ਹੈ, ਟਰੁੱਥ ਇਜ਼ ਹਾਇਰ, ਸਟਿਲ ਹਾਇਰ ਇਜ਼ ਟਰੁੱਥ ਫੋਰ ਲਿਵਿੰਗ। ਜੇ ਇਸ ਕਿਸਮ ਨੂੰ ਫੋਲੋ ਕੀਤਾ ਜਾਵੇ ਦੋਨੇ ਪਾਸੇ, ਜਿਹੜੇ ਅੱਜ ਹੁਕਮਰਾਨ ਆ ਇੱਧਰਲੇ ਪਾਸੇ ਵੀ ਉੱਧਰਲੇ ਪਾਸੇ ਵੀ, ਆਪਣੇ ਆਪ ਨੂੰ ਸੱਚਾਈ ਦੇ ਵਿੱਚ ਢਾਲ ਕੇ ਇੱਕ ਇਸ ਕਿਸਮ ਦਾ ਪਿਆਰ ਦਾ ਮੈਸੇਜ ਦੇਣ ਜਿਹਦੇ ਨਾਲ ਆ ਜੋ ਖੂਨ ਖਰਾਬਾ ਹੋ ਰਿਹਾ, ਬੇਗੁਨਾਹ ਲੋਕ ਮਾਰੇ ਜਾ ਰਹੇ ਆ, ਟੈਰਰਿਜ਼ਮ ਦੇ ਨਾਂ ਦੇ ਉੱਤੇ ਸਟੇਟ ਟੈਰਰਿਜ਼ਮ ਹੋ ਰਿਹਾ, ਉਸ ਚੀਜ਼ ਨੂੰ ਠੱਲ ਪਾਈ ਜਾ ਸਕਦੀ ਹੈ। ਮੈਨੂੰ ਬੜਾ ਦੁੱਖ ਹੁੰਦਾ ਕਿ ਉਸ ਫਲਸਫੇ ਤੋਂ ਉੱਤੇ ਉੱਠ ਕੇ ਘਟੀਆ ਕਿਸਮ ਦੀ ਰਾਜਨੀਤੀ ਦੇ ਆਧਾਰਿਤ ਹੋ ਕੇ ਇਸ ਕਿਸਮ ਦਾ ਇਲਵਿਲ ਤੇ ਇਸ ਕਿਸਮ ਦੀ ਬਿਟਰਨੈਸ ਕ੍ਰੀਏਟ ਕੀਤੀ ਗਈ ਹੈ ਬਿਟਵੀਨ ਦੀ ਟੂ ਯੂਨੋ ਆਰਟੀਫਿਸ਼ਲੀ ਕ੍ਰੀਏਟਿਡ ਕੰਟਰੀਜ਼। ਤੋ ਇਸ ਦੇ ਵਿੱਚ ਮੈਂ ਇੱਕ ਹੋਰ ਵੀ, ਮੈਨੂੰ ਬੜਾ ਦੁਖਾਂਤ ਆ, ਆ ਹੁਣ ਵੀ ਮੈਂ ਦੇਖ ਰਿਹਾ ਤੁਹਾਡੇ ਇਸ ਚੈਨਲ ਦੇ ਉੱਤੋਂ ਕਿ ਰਿਚੁਅਲਿਜ਼ਮ ਕੀਤੀ ਜਾ ਰਹੀ ਹੈ। ਇੱਥੋਂ ਗਾਗਰਾਂ ਭਰ ਕੇ ਲੈ ਗਏ ਕਾਂਗਰਸ ਵਾਲੇ, ਆ ਉੱਥੋਂ ਪਾਣੀ ਉਹਨੇ ਪਤਾ ਨਹੀਂ ਕੀ ਇੱਕ ਪਾਣੀ ਪਾ ਰਹੀ ਆ, ਕਿਸ ਕਿਸਮ ਦੀ ਇਹਨਾਂ ਦੀ ਆਪਣੇ ਆਪ ਦੀ ਸਮਝ ਆ, ਵਿਚਾਰ ਆ, ਜਿਹੜੇ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਸਮਝ। ਗੁਰੂ ਨਾਨਕ ਦਾ ਤਾਂ ਬਹੁਤ ਬੜਾ ਪ੍ਰੋਟੈਸਟ ਅਗੇਂਸਟ ਰਿਚੁਅਲਿਜ਼ਮ, ਗੁਰੂ ਨਾਨਕ ਦੇ ਨਾਲ ਉੱਥੇ ਜਾ ਕੇ ਹਰਿਦੁਆਰ ਦੇ ਵਿੱਚ ਕਿੰਨਾ ਪ੍ਰੋਟੈਸਟ ਕੀਤਾ, ਪਰ ਆ ਉਹੀ ਚੀਜ਼ ਰਿਵਾਈਵ ਕੀਤੀ ਜਾ ਰਹੀ ਆ। ਠੀਕ ਹੈ, ਮੈਂ ਛੋਟਾ ਇਹ ਬੜੀ ਬਦਕਿਸਮਤੀ ਵਾਲੀ ਗੱਲ ਆ, ਇਹ ਰਿਵਰਸ ਕੀਤਾ ਜਾ ਰਿਹਾ ਗੁਰੂ ਨਾਨਕ ਦੇ ਥੌਟ ਨੂੰ, ਗੁਰੂ ਨਾਨਕ ਦੀ ਆਈਡੀਆਲੋਜੀ ਨੂੰ, ਗੁਰੂ ਨਾਨਕ ਰਿਚੁਅਲਿਜ਼ਮ ਤੋਂ ਕਿਤੇ ਉੱਪਰ ਉੱਠਿਆ ਹੋਇਆ। ਚਲੋ ਇੱਕ ਛੋਟਾ ਜਿਹਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਮਹਿਮਾਨ ਸਾਡੇ ਨਾਲ ਹੋਰ ਵੀ ਹੈ ਕਿ ਉਹਨਾਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਸੰਘੇ ਬੁਨਿਆਦ ਤੇ ਸਿਆਸਤ ਕਿਹੜੀ ਬੁਨਿਆਦ ਰੱਖੇਗੀ, ਕਿਉਂਕਿ ਸਿਆਸਤ ਹੈ ਉਹ ਆਪਦੇ ਤਰੀਕੇ ਚੱਲਦੀ ਹੈਗੀ ਹੈ, ਅਤੇ ਇਸ ਸਿਆਸਤ ਨੂੰ ਜੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਸਮਝ ਆਉਂਦਾ ਤਾਂ ਸ਼ਾਇਦ ਇਹ ਸਿਆਸਤ ਹੁੰਦੀ ਨਾ, ਕਿਉਂਕਿ ਕਰਤਾਰਪੁਰ ਲਾਂਘੇ ਦਾ ਜ਼ੋਰ ਜ਼ਿਕਰ ਹੁੰਦਾ ਤਾਂ ਉਸ 'ਤੇ ਸਿਆਸਤ ਹੋ ਰਹੀ ਹੈ, ਕਿਉਂਕਿ ਹਜੇ ਲਾਂਘਾ ਖੁੱਲ੍ਹਣ ਦੇ ਵਿੱਚ ਵਕਤ ਪਿਆ ਹੈਗਾ। ਹਜੇ ਸਾਨੂੰ ਸੋਚਣਾ ਪਵੇਗਾ ਕਿ ਇਹ ਜਿਹੜਾ ਲਾਂਘਾ ਤਿਆਰ ਕੀਤਾ ਜਾ ਰਿਹਾ, ਇਸ ਲਾਂਘੇ ਦੀ ਤਿਆਰੀ ਦੇ ਵਿੱਚ ਕੋਈ ਅੜਿੱਕਾ ਤਾਂ ਨਹੀਂ ਪਾ ਰਿਹਾ। ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਕਰਾਂਗੇ। ਕਰਤਾਰਪੁਰ ਲਾਂਘੇ ਦੇ ਸੰਘੇ ਬੁਨਿਆਦ ਵੇਲੇ ਹੋਈਆਂ ਤਕਰੀਰਾਂ 'ਚੋਂ ਕਿਹੜਾ ਰਾਹ ਨਿਕਲੇਗਾ? ਪਹਿਲਾਂ ਮੈਂ ਡਿਫੈਂਸ ਐਕਸਪਰਟ ਦੀ ਟਿੱਪਣੀ ਲੈ ਲਵਾਂ ਬ੍ਰਿਗੇਡੀਅਰ ਕਾਲੋ। ਬ੍ਰਿਗੇਡੀਅਰ ਕਾਲੋ, ਜਦੋਂ ਇਮਰਾਨ ਖਾਨ ਸਾਹਿਬ ਇਹ ਗੱਲ ਕਹਿੰਦੇ ਆ ਕਿ ਫਰਾਂਸ ਅਤੇ ਜਰਮਨੀ ਇਕੱਠੇ ਹੋ ਸਕਦੇ ਆ, ਅਸੀਂ ਕਿਉਂ ਨਹੀਂ ਹੋ ਸਕਦੇ? ਉਹਨਾਂ ਨੇ ਕਿਹਾ ਵੀ ਮਸਲਾ ਕਸ਼ਮੀਰ ਦਾ ਹੈਗਾ, ਜੇ ਇਰਾਦੇ ਨਾਲ ਹੱਲ ਕੀਤਾ ਜਾ ਸਕਦਾ, ਜੇ ਇਰਾਦਾ ਹੋਵੇ ਤਾਂ। ਇਰਾਦਾ ਕਹਿੰਦਾ ਹੈ? ਪਹਿਲੀ ਗੱਲ ਹੈ ਕਿ ਇਹਦੇ 'ਚ ਕੋਈ ਸੰਦੇਹ ਨਹੀਂ, ਦੋ ਰਾਏ ਨਹੀਂ ਕਿ ਇੰਨਾ ਨੁਕਸਾਨ ਵਰਲਡ ਵਾਰ 1 ਦੇ ਵਿੱਚ ਜਰਮਨੀ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ, ਅਤੇ ਉਹਨਾਂ ਨੂੰ ਫਿਰ ਆਰਥਿਕ ਉਹਨਾਂ ਨੂੰ ਬੰਦਿਸ਼ ਵੀ ਲੱਗੀ, ਇੱਕ ਮਤਾ ਵੀ ਪਾਸ ਹੋਇਆ, ਫਿਰ ਉਹਨਾਂ ਨੇ ਦੂਸਰੀ ਵਿਸ਼ਵ ਜੰਗ ਕੀਤੀ। ਮਗਰ ਉਹਨਾਂ ਨੇ ਸੋਚ ਲਿਆ ਅਖੀਰ 'ਤੇ ਆ ਕੇ ਇੰਨਾ ਨੁਕਸਾਨ ਉਠਾਉਣ ਦੇ ਬਾਵਜੂਦ ਫਿਰ ਜਾ ਕੇ ਪਹਿਲੀ ਵਾਰੀ ਦੂਜੀ ਵਾਰੀ ਜਾ ਕੇ ਫਿਰ ਸੋਚਿਆ, ਅਤੇ ਅਖੀਰ 'ਤੇ ਹੁਣ ਉਹ ਸੰਬੰਧ ਆਪਣੇ ਸੁਧਾਰਨ ਦੇ ਕਰ ਰਹੇ ਨੇ, ਇਕੱਠੇ ਹੋ ਰਹੇ ਨੇ। ਇਸੇ ਤਰੀਕੇ ਨਾਲ ਜੇ ਨਾਰਥ ਕੋਰੀਆ ਸਾਊਥ ਕੋਰੀਆ ਦੇਖੇ ਜਾਏ, ਇੰਨੇ ਕੁੜੱਤਣਪਣ ਸੀ ਉਹਨਾਂ ਦੇ ਵਿੱਚ ਆ ਗਈ, ਉਹ ਵੀ ਹੁਣ ਨਜ਼ਦੀਕ ਹੁੰਦੇ ਜਾ ਰਹੇ ਨੇ, ਅਤੇ ਇਹ ਸਮਝ ਤਾਂ ਆ ਗਈ ਹੈ ਹੁਣ ਸਾਰੇ ਸੰਸਾਰ ਨੂੰ ਕਿ ਯੁੱਧ ਜਿਹੜਾ ਉਹ ਕਿਸੇ ਸਮੱਸਿਆ ਦਾ ਹੱਲ ਨਹੀਂ। ਪਰ ਫਿਰ ਵੀ ਖਾੜੀ ਦੇ ਵਿੱਚ ਦੇਖ ਲਓ ਕੀ ਹੋ ਰਿਹਾ, ਅਤੇ ਜੇ ਇਸ ਪੱਖੋਂ ਮੈਂ ਸਮਝਦਾ ਹਾਂ ਇਮਰਾਨ ਖਾਨ ਨੇ ਜਿਹੜੀ ਆਹ ਗੱਲ ਕੀਤੀ ਹੈ
कि युद्ध जड़ा है ये दोवें मुल्क जड़े ने परमाणु हथियारों के नाल लैस ने इस वास्ते सानू वो तबाही होएगी मनुखता की उन्हें गल की है कि तबाही एक मुल्क की नहीं होएगी ये दोवें मुल्कों की होएगी मानवता की तबाही होएगी वो संदेश तो गुरु नानक साहब देता सी एकता का संदेश तो वह जी असं मानवता की गल करते हाँ तो जे जंग होंगी है जी उन्हें गल की है तो वह नुकसान होएगा इस वास्ते दूरियां दूर करने की लोड़ हैगी है उत्थे ब्रिगेडियर कालो जी गल जिक्र कर रहे हो जी इतने बैठे सारे जिक्र कर रहे हैं जो सवाल तिखे करने हो तो मैं भी तिखे कर सकता सवाल सवाल महत्वपूर्ण यह है कि सारे लोग कहते हैं कि तुम पंजाबी हो इस करके तुम यहोजी विचारधारा रखते हो यहोजी गल करते हो सांझी वालता की जिहड़ा नैशनल मीडिया या जिहड़ा नैशनल प्रोस्पेक्टिव है उत्थे यहोजी गल मंजूर नहीं हैगी पाकिस्तान कहिंदा कुछ है करता कुछ है दो मेन कंसर्न्स ने विच दे आर वन इज के कॉरिडोर दे थ्रू खालिस्तानी एंड द आईएसआई विल बी एबल टू पेनिट्रेट दी यूथ्स कमिंग सेक्शन ऑफ यूथ सैकेंडली उन्होंने ये है कि पाकिस्तान इन द पास जब भी टॉक्स हुई हैं समझौता एक्सप्रैस लाहौर बस राइड देख लो इनिशिएटिव पीस जो ने उसके बाद पाकिस्तान ने कोई ना कोई ऐसा वड्डा अटैक हमला करता है कि वो फॉल थ्रू हो गया सो ये नैशनल मीडिया के दो कंसर्न ने बट हर चीज़ नू अगर मिसयूज हो सकती है एनीथिंग कैन बी मिसयूज सो करतारपुर साहब कैन ऑलसो भी मिसयूज बट यदि लार्जर पिक्चर जी कीपिंग इन माइंड लार्जर यदि स्ट्रैटेजिक विजन है जो यदा लार्जर पीपल का है वी शुड बी वेरी वेरी बैलेंस्ड अबाउट आवर ओपिनियन ठीक ठीक डॉक्टर तारा संधू जी आज तो उत्थे सिद्धू सिद्धू हो गई ते तुसी इत्थे सिद्धू सिद्धू होने हुंदे पे तुसी विरोध करदे पे तुहाडे कोल तां सवाल मैं उहो पुछणे आ ना जिहड़े सवाल तुहानूं पसंद हुंदे आ तुसी नवजोत सिंह सिद्धू नूं क्रेडिट देण दे लई तुसी नहीं अक्के आउंदे पे बाकी ने आउणा क्यों पहली गल तां इह है कि इह जिहड़ा मसला एड्डा वड्डा है इहनूं असीं इस तरीके नाल कल्ला नवजोत सिद्धू नाल जोड़ के ਨਹੀਂ ਫਾਰ ਐਗਜ਼ਾਮਪਲ ਉਹਨਾਂ ਦੇ ਮੰਤਰੀ ਸਾਹਿਬ ਉੱਥੇ ਸਿੱਧੂ ਸਾਹਿਬ ਨੂੰ ਅਮਨ ਦਾ ਸਫੀਰ ਕਹਿ ਰਹੇ ਆ ਤੁਹਾਨੂੰ ਤਾਂ ਉਰਦੂ ਦੀ ਸਮਝ ਹੈਗੀ ਨਾ ਸਫੀਰ ਦਾ ਮਤਲਬ ਹੁੰਦਾ ਕੀ ਹੈ ਅਮਨ ਦਾ ਵੀ ਤੁਹਾਨੂੰ ਪਤਾ ਤੁਸੀਂ ਤਾਂ ਡਾਕਟਰੇਟ ਹੋ ਪੀਐਚਡੀ ਕੀਤੀ ਹੈ ਤੁਸੀਂ ਮੇਰੀ ਕੇਪੀਜੀ ਬੇਨਤੀ ਸੁਣੋ ਸਿੱਧੂ ਨੇ ਉੱਥੇ ਇਨੀਸ਼ੀਏਟਿਵ ਲਿਆ ਪੰਜਾਬ ਦੀ ਵਿਧਾਨ ਸਭਾ ਨੇ ਵੀ ਮਤਾ ਪਾਇਆ ਪੰਜਾਬ ਦੇ ਮੁੱਖ ਮੰਤਰੀ ਨੇ ਲਿਆ ਪਰ ਅਲਟੀਮੇਟਲੀ ਇਹ ਚੀਜ਼ਾਂ ਉਦੋਂ ਹੁੰਦੀਆਂ ਜਦੋਂ ਦੋਵੇਂ ਦੇਸ਼ ਸਹਿਮਤ ਹੋ ਜਾਣ ਕੋਈ ਇਨਕਾਰੀ ਨਹੀਂ ਹੈਗਾ ਇਸ ਗੱਲ ਤੋਂ ਕੋਈ ਇਨਕਾਰੀ ਨਹੀਂ ਦੋ ਮੁਲਕਾਂ ਦੀ ਸਹਿਮਤੀ ਦੇ ਨਾਲ ਹੀ ਸਭ ਕੁਝ ਹੋਇਆ ਨਵਜੋਤ ਸਿੰਘ ਸਿੱਧੂ ਕੀ ਫੈਕਟਰ ਸੀ ਜਾਂ ਨਹੀਂ ਫੈਕਟਰ ਸੀ ਸਭ ਤੋਂ ਪਹਿਲਾਂ ਫਿਰ ਤੁਸੀਂ ਐਡਮਿਟ ਕਿਉਂ ਨਹੀਂ ਕਰਦੇ ਫਿਰ ਤੁਸੀਂ ਤਾਂ ਤੁਹਾਡੇ ਲੀਡਰ ਕਹਿ ਰਹੇ ਆ ਸਾਨੂੰ ਤਾਂ ਦੱਸਿਆ ਨਹੀਂ ਜੀ ਤੁਹਾਡੀ ਆਪਦੀ ਮਰਜ਼ੀ ਆ ਤੁਸੀਂ ਮੇਰੀ ਗੱਲ ਤਾਂ ਪੂਰੀ ਹੋ ਲੈਣ ਦਿਓ ਨਾ ਤੁਸੀਂ ਇਹ ਐਡਾ ਮਹੱਤਵਪੂਰਨ ਮਸਲਾ ਮੈਂ ਸਮਝਦਾ ਕਿ ਇਹ ਜਿਹੜਾ ਕਦਮ ਚੁੱਕਿਆ ਗਿਆ ਇਹਦੀ ਸਿੱਖਾਂ ਦੇ ਵਿੱਚ ਪੰਜਾਬੀਆਂ ਦੇ ਵਿੱਚ 1947 ਦੀ ਵੰਡ ਤੋਂ ਬਾਅਦ ਦੋਨੇ ਪਾਸੇ ਅਦਰੇਵਾਂ ਸੀ ਉਸ ਅਦਰੇਵੇ ਕਰਕੇ ਇਹਦਾ ਬਹੁਤ ਵਰਲਡ ਵਾਈਡ ਇਸ ਘਟਨਾ ਦਾ ਸਵਾਗਤ ਹੋਇਆ ਪਰ ਅਸੀਂ ਇੱਕ ਚੀਜ਼ ਨਹੀਂ ਭੁੱਲ ਸਕਦੇ ਜਿਹੜੀ ਪਿਛਲੇ 70 ਸਾਲਾਂ ਦੀ ਹਕੀਕਤ ਹੈ ਕਿ ਪਾਕਿਸਤਾਨ ਦਾ ਆਵਾਮ ਹੋਰ ਚੀਜ਼ ਹੈ ਪਾਕਿਸਤਾਨ ਦੀਆਂ ਡੈਮੋਕ੍ਰੇਟਿਕ ਸਰਕਾਰਾਂ ਚੁਣੀਆਂ ਹੋਰ ਚੀਜ਼ ਆ ਅਤੇ ਪਾਕਿਸਤਾਨ ਦੀ ਮਿਲਟਰੀ ਹੋਰ ਚੀਜ਼ ਆ ਅਸੀਂ ਲੰਬੇ ਸਮੇਂ ਇਸ ਐਕਸਪੀਰੀਅੰਸ ਵਿੱਚੋਂ ਲੰਘੇ ਆ ਇਸ ਕਰਕੇ ਜਿਹੜਾ ਮੁਲਕਾਂ ਦੀ ਆਵਾਮ ਹੋ ਰਿਹਾ ਸਿਆਸਤ ਹੋ ਰਿਹਾ ਸਿਆਸਤ ਹੋ ਰਿਹਾ ਸਿਆਸਤ ਹੋ ਰਿਹਾ ਆਵਾਮ ਇੱਕ ਦੂਜੇ ਨੂੰ ਪਿਆਰ ਕਰਦੇ ਮਿਲਣਾ ਚਾਹੁੰਦੇ ਆ ਸਿਆਸਤ ਮਿਲਣ ਦੇਣਾ ਚਾਹੁੰਦੇ ਨਹੀਂ ਸਿਆਸਤ 70 ਸਾਲਾਂ 'ਚ ਹੋਇਆ ਕੀ ਹੈ ਇਹੀ ਹੋਇਆ ਨਾ ਕਿ 65 ਦੀ ਲੜਾਈ ਉਦੋਂ ਪਹਿਲਾਂ ਕਸ਼ਮੀਰ ਦੇ ਵਿੱਚ ਘੁਸਪੈਠੀਆਂ ਵਾਲੀ ਗੱਲ ਉਹ ਸਾਰੀਆਂ ਈਵਨ ਮੈਂ ਇੱਥੇ ਬਹੁਤ ਜ਼ੋਰਤ ਨਾਲ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਪ੍ਰੋਬਲਮ ਵੇਲੇ ਸਿੱਖਾਂ ਪ੍ਰਤੀ ਪਾਕਿਸਤਾਨ ਦੀ ਹੋਰ ਪਾਲਿਸੀ ਸੀ ਹੁਣ ਕੁਆਲੀਟੇਟਿਵਲੀ ਉਹਦੇ ਵਿੱਚ ਹੋਰ ਪਾਲਿਸੀ ਆਈ ਆ ਇਹਨੂੰ ਅਸੀਂ ਅਮਲੀ ਤੌਰ 'ਤੇ ਪਹਿਲਾਂ ਦੇਖਾਂਗੇ ਕਿ ਇਹ ਆਉਣ ਵਾਲੇ ਸਮੇਂ 'ਚ ਇਹ ਕਿਸ ਤਰੀਕੇ ਦਾ ਕਰਦੇ ਆ ਇਕੱਲਾ ਇਹਨੂੰ ਸੈਂਟੀਮੈਂਟਲ ਲੈਵਲ 'ਤੇ ਨਹੀਂ ਦੇਖਣਾ ਚਾਹੀਦਾ ਮੈਂ ਆ ਰਿਹਾ ਜੀ ਮਾਲਵਿੰਦਰ ਸਿੰਘ ਕੰਗ ਭਾਰਤੀ ਜਨਤਾ ਪਾਰਟੀ ਦੇ ਲਈ ਇਹ ਬੜਾ ਔਖਾ ਫੈਸਲਾ ਸੀਗਾ ਭਾਰਤੀ ਜਨਤਾ ਪਾਰਟੀ ਜਾਂ ਤੁਸੀਂ ਕਹਿ ਲਓ ਕੇਂਦਰ ਸਰਕਾਰ ਬਹੁਤ ਦਬਾਅ ਹੇਠ ਸੀਗੀ ਪਾਕਿਸਤਾਨ ਵੱਲੋਂ ਪਹਿਲ ਕੀਤੀ ਜਾ ਰਹੀ ਹੈ ਇਸ ਲਈ ਉਹਨਾਂ ਨੂੰ ਐਂਡ ਮੂਮੈਂਟ 'ਤੇ ਆ ਕੇ ਇਹ ਸਾਰੇ ਡਿਸੀਜ਼ਨ ਲੈਣੇ ਪਏ ਮਾਲਵਿੰਦਰ ਸਿੰਘ ਕੰਗ ਹੁਣ ਅੱਜ ਦੀ ਸਥਿਤੀ ਹੈ ਜੋ ਉੱਥੇ ਸੰਘੇ ਬੁਨਿਆਦ ਦਾ ਸਾਰਾ ਕੁਛ ਕਰ ਦਿੱਤਾ ਗਿਆ ਰਸਮਾਂ ਨਵਾ ਦਿੱਤੀਆਂ ਗਿਆ ਹੁਣ ਕੇਂਦਰ ਸਰਕਾਰ ਕੀ ਕਹੂਗੀ ਇਹ ਦੇਖੋ ਇੱਕ ਪਹਿਲੂ ਤਾਂ ਇਹਦਾ ਇਹ ਹੈ ਵੀ
केपी जी कि दोनों सरकारां दा एज ए सिख होने के नाते मैं धन्यवाद करदा भारत सरकार का भी तो पाकिस्तान सरकार का भी एक चंगी शुरुआत है। ये नवजोत सिंह सिद्धू और इमरान खान साहब का जिहड़ा दोस्ताना है वह भी ये कितने ना कि बड़ा अहम रोल है, वह भी धन्यवाद का मैं दो महीने पहला भी ये गल कही सी भी जे कंस्ट्रक्टिव गल चली है तो जेड़े बंदे दा कोई रोल है उन्हू आपां डिनाई नहीं कर सकते, मनना चाहिदा है। अल्टीमेटली फैसला दोनों सरकारां ने लेना, एक पक्ष ते इहदा केपी जी ये है एज ए सिख होण दे नाते बहुत चंगी गल हुई, 70 साल तो यह डिमांड सी ये लांघा खुलिया। दूजा जेड़ा कंसर्न है जेड़ा विक्रमजीत सिंह होना ने भी जताया, डॉक्टर ढिल्लों होना ने भी गल की कि साडियां दोनों डेमोक्रेसियां इन्नियां मैच्योर हो गईयां कि फ्यूचर च इहदा जिहड़ा अंजाम है वह भी ठीक रहेगा, एक सोचने वाली गल। इमरान खान तो कोई उम्मीद जापती है? मैं कहना इमरान खान ने बड़ी फराक दिल नाल गल कीती है कि दोनों मुल्कां तो पहला गलतियां हुईयां, वो एडमिट करदे पए हुण अगे कोई राह पर तैयार कर सकते कि नहीं कि आपां उत्थे खड़े रहना। जिस दिन वजीरे आजम इमरान खान बने तुहाडे इसे ही चैनल ते आपां इह गल कही सी और मैं भी कही सी भी इमरान खान साहब बहुत वड्डे स्पोर्ट्समैन रहे आ और जिहड़ा एक लीडर रहे आ खेड दे मैदान च उन्हां तो बहुत पॉजिटिव उम्मीदां हैगियां है। उसे ही उस स्पिरिट ने ही मैनू लगता है भी जिहड़ा ये लांघा है पिछले कई सालों तो पेंडिंग सी उस च जिहड़ी इन्नी जल्दबाजी च जिहड़ी स्टेट लीडरशिप कुछ होर कहंदी पई है, केंद्र लीडरशिप कुछ होर कहंदी। मेरी गल सुनो, जिस तरीके दे वाकयात हुए पिट ते छुरे पौंके गए जो मुशर्रफ साहब आगरा समिट च आए कारगिल उधरों शुरू हो गया इहो जिहे वाकयात भी सानू इहो जिहे कंसर्न भी ध्यान च रखने पैंदे आ सरकारां नू। इस करके उम्मीद ये रखनी चाहिदी आ भी आने वाला समय भी बड़ा पॉजिटिव रहूगा और दोनों डेमोक्रेसिया च मच्योर लोग इनू एक चंगे अंजाम च लेके जाण। ठीक है, अमृत सिंह धारनी साहब तुहाडे तो सवाल यह बनता है क्योंकि सवाल जिहड़ा पबलिक दे विच तैर रहा मैं तो उही सवाल पुछदा हुंदा क्योंकि असीं पबलिक दे नुमाइंदे हैगे असीं उहनां दी गल कर रहे। धारनी साहब सवाल यह पूछा जा रहा है कि नवजोत सिंह सिद्धू उत्थे निजी दौरे ते गए सी, नवजोत सिंह सिद्धू पाकिस्तान के प्रधानमंत्री ते विदेश मंत्री दे नाल उत्थे तशरीफ फरमान हुंदे ने ते केंद्रीय मंत्री हर सिंह को बाद की कुर्सी है जी वो पासे रखी जाती है, इनते कोई जवाब देना चाहोगे? सवाल समझ नहीं आया ना, होना भी नहीं चाहिए। सवाल यह है क्या कि नवजोत सिंह सिद्धू नूं उत्थे नेड़े बिठाया जाता पाकिस्तान के विदेश मंत्री ते पाकिस्तान के प्रधानमंत्री दे नाल, केंद्रीय मंत्री हर सिंह को बादल भारत के वजीर उन्हां दी कुर्सी कितने होर सी, इन्हें कोई कमेंट करना चाहता अकाली दल के नहीं करना चाहता? ये सवाल पसंद नहीं तो पास नहीं, कर सकते नहीं, नहीं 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 बिल्कुल नहीं। देखो अज का जिहड़ा उत्थे दा भाषण होया मैं सारे नूं इहनू देखदा रिहा, कल्ला कल्ले दा मैं ये सुनदा रिहा उहदे विच जिहड़ा भाषण ते लै गए ना तुसीं। नहीं नहीं मेरी सुन तां तुसीं मेरी गल तां आउण नहीं दिंदे। हां मैं तां सवाल बड़ा सिंपल कीता तुहानूं, मैं सिंपल दा ही छड्ड दिया करो ना, सवाल पसंद नहीं तुहाडा भी, क्यों नहीं तुहाडा राइट है, तुहाडा राइट है। बड़ा वधिया सवाल कीता तुसीं। देखो उत्थे जिहड़े अज भाषणबाजी हुई है ना उहदे विच इक गल बिल्कुल क्लीयर हो गई, जिहड़ा सब तो पहला सिद्धू साहब ने कसीदे पढ़े आ उन्होंने इमरान खान साहब की फेवर दे विच पढ़े आ और उस तो बाद जो इमरान खान साहब ने कसीदे पढ़े है वह सिद्धू साहब की फेवर च पढ़े है, ये किते ना किते जरूर सी इस जिहड़ी तुहाडा क्वेश्चन है भाषण सी ना चाहे नवजोत सिंह सिद्धू दा सी चाहे उन्हां दा सी, देखो डिप्लोमैटिक भाषण नहीं सी, इस तरह के नहीं होने चाहिए। जदों कोई एक कंट्री दा जिहड़ा हैगा वजीरे आजम जो गल कर रहे हैं ना तो उन्होंने व्यक्ति विशेष दियां तरीफां दे पुल नहीं बनने चाहिए। निजी दौरे ते गए सीगे कौन? निजी दौरे से नवजोत सिंह सिद्धू नहीं बेशक गए, निजी दौरे ते गए सी, हुण तुहानूं उन्हां दोस्ती ते सवाल आ? नहीं नहीं नहीं, तुसीं दोस्ती होण ही देना चाहुंदे गे? नहीं नहीं गलत गल कर रहे हो तुसीं, भारत पाकिस्तान दी दोस्ती होण ही देंदी सियासत, हुण जिहड़ी वैसे दोस्ती हैगी उह तड़वा दो। जेडे निजी दौरे वाली गल हैगी है ना वो तो कल कैप्टन साहब ने कैप्टन अमरिंदर सिंह उन्होंने बिल्कुल क्लीयर करता, सारी एक प्रेस दे विच उन्होंने दसता कि ये जिहड़ा उन्हां दा बिल्कुल निजी हैगा, जे निजी हैगा
ਤਾਂ ਉਹਨੂੰ ਇੰਨੀ ਇੰਪੋਰਟੈਂਸ ਉੱਥੇ ਨਹੀਂ ਦੇਣੀ ਚਾਹੀਦੀ ਸੀ ਜਿਹੜੀਆਂ ਗੱਲਾਂ ਕਰਨੀਆਂ ਚਾਹੀਦੀਆਂ ਸੀ। ਤੁਸੀਂ ਨਹੀਂ ਪੁਆਇੰਟਸ ਦੇ ਰਹੇ ਤੇ ਉੱਥੇ ਵੀ ਨਾ ਮਿਲੇ? ਨਹੀਂ ਬਿਲਕੁਲ ਨਹੀਂ। ਦੇਖੋ ਅਕਾਲੀ ਦਲ ਹੁਣ ਕੈਪਟਨ ਸਾਹਿਬ ਡਿਕਟੇਟ ਕਰਦੇ ਪਏ ਆ। ਦੇਖੋ ਨਹੀਂ ਅਕਾਲੀ ਦਲ ਦੀ ਆਪਦੀ ਕੋਈ ਲਾਈਨ ਨਹੀਂ। ਦੇਖੋ ਇੱਕ ਗੱਲਾਂ ਕੀ ਕਰ ਰਹੇ ਆ ਤੁਸੀਂ ਆਪਣੇ ਕੇਪੀ ਜੀ, ਕਿਉਂ ਸਵਾਲ ਸਵਾਲ ਤਾਂ ਬੰਦਾ ਹੈ। ਨਹੀਂ ਨਹੀਂ ਕਿਵੇਂ ਬੰਦਾ? ਕੈਪਟਨ ਸਾਹਿਬ ਦੀ ਸਟੇਟਮੈਂਟ ਦੇਖੋ, ਮੈਂ ਇੱਕ ਗੱਲ ਬਿਲਕੁਲ ਕਲੀਅਰ ਕਰਦਾ, ਮੈਂ ਉਹ ਸਵਾਲ ਇਹਨਾਂ ਤੋਂ ਲੈ ਚੁੱਕਿਆ। ਮੈਂ ਇੱਕ ਗੱਲ ਬਿਲਕੁਲ ਕਲੀਅਰ ਕਰਦਾ ਕਿ ਜਦੋਂ ਇੰਟਰਨੈਸ਼ਨਲ ਲੈਵਲ ਦੀ ਇਸ ਤਰ੍ਹਾਂ ਦੀ ਉਹ ਹੋਵੇ, ਇੱਕ ਐਡਾ ਵੱਡਾ ਮੁੱਦਾ ਹੋਵੇ ਜਿਹਦੇ ਤੇ ਦੋ ਕੰਟਰੀਆਂ ਦਾ ਫਿਊਚਰ ਜਿਹੜਾ ਹੈਗਾ ਬੇਸ ਕਰਦਾ ਹੈਗਾ, ਤਾਂ ਉੱਥੇ ਜਿਹੜਾ ਹੈਗਾ ਵਿਅਕਤੀ ਵਿਸ਼ੇਸ਼ ਦੇ ਸਾਹਿਬ ਦੀ ਤਕਰੀਰ ਪਸੰਦ ਨਹੀਂ ਆਈ? ਮੈਨੂੰ ਬਿਲਕੁਲ ਪਸੰਦ ਆਈ। ਗੱਲ ਨਹੀਂ ਮੈਂ ਕਰ ਰਿਹਾ, ਮੈਂ ਕਹਿੰਦਾ ਦੇਖੋ ਕਿੰਨੀ ਤਕਰੀਰ ਪਸੰਦ ਆਈ ਉਹ ਤਾਂ ਦੱਸ ਦੋ। ਇਮਰਾਨ ਖਾਨ ਸਾਹਿਬ ਤਕਰੀਰ ਦੀਆਂ ਗੱਲਾਂ ਕਿਉਂ ਕਰਦੇ ਆ? ਮੈਂ ਇਹ ਗੱਲ ਕਰਦਾ ਕਿ ਵਜ਼ੀਰੇ ਆਜ਼ਮ ਦੀ ਜਿਹੜੀ ਤਕਰੀਰ ਹੈਗੀ ਆ ਉਹ ਡਿਪਲੋਮੈਟਿਕ ਹੋਣੀ ਚਾਹੀਦੀ ਸੀ, ਨਾ ਕਿ ਕਿਸੇ ਵਿਅਕਤੀ ਵਿਸ਼ੇਸ਼ ਦੇ ਕਸੀਦੇ ਪੜਨ ਬਾਰੇ ਆਉਣੀ ਚਾਹੀਦੀ। ਵਿਕਰਮਜੀਤ, ਵਿਅਕਤੀ ਵਿਸ਼ੇਸ਼ ਦੀ ਨਹੀਂ ਹੋਣੀ ਚਾਹੀਦੀ ਸੀ, ਉਹਨਾਂ ਨੂੰ ਨਾਮ ਲੈਣੇ ਚਾਹੀਦੇ ਸੀ। ਇਹ ਬੜਾ ਵਾਇਲੈਂਟ ਪੁਆਇੰਟ ਹੈ ਕਿ ਜਿਹੜੀ ਇਮਰਾਨ ਖਾਨ ਦੀ ਸਪੀਚ ਸੀ, ਉਹਨਾਂ ਨੇ ਪਹਿਲਾਂ ਤੇ ਉਹਨਾਂ ਦੀ ਗ੍ਰੇਸਟ ਔਫ ਉਹਨਾਂ ਦੀ ਇੱਕ ਇੰਟਰਨੈਸ਼ਨਲ ਸਟੇਟਸਮੈਨਸ਼ਿਪ ਬਣੀ ਸੀ ਕਿ ਅਗਰ ਉਹ ਭਾਰਤ ਦੇ ਪ੍ਰਧਾਨ ਮੰਤਰੀ ਔਰ ਗਵਰਨਮੈਂਟ ਨੂੰ ਧੰਨਵਾਦ ਕਰਦੇ ਕਿ ਤੁਸੀਂ ਵੀ ਅਗਰੀ ਕੀਤਾ, ਬੜੀ ਲੌਂਗ ਪੈਂਡਿੰਗ ਡਿਮਾਂਡ ਲੋਕਾਂ ਦੀ, ਇਸ ਤਰ੍ਹਾਂ ਦੀ ਗੱਲ ਨਹੀਂ, ਮੈਂ ਤੁਹਾਡਾ ਸਵਾਲ ਲੈ ਰਿਹਾ, ਲੋਕਾਂ ਦੀ ਹੈ। ਉਹਨਾਂ ਨੇ ਬਿਲਕੁਲ ਨਹੀਂ ਕੀਤਾ, ਉਹਨਾਂ ਨੇ ਪੀਸ ਦੀ ਗੱਲ ਜ਼ਰੂਰ ਕੀਤੀ ਹੋਣੀ ਹੈ, ਪਰ ਉਹਨਾਂ ਨੇ ਕੋਈ ਇਹੋ ਜਿਹੀ ਡੈਕਲੇਰੇਸ਼ਨ ਨਹੀਂ ਕੀਤੀ ਜਿਸ ਤਰ੍ਹਾਂ ਮੁਸ਼ਾਰਫ ਨੇ 2003 ਵਿੱਚ ਕੀਤਾ ਸੀਗਾ ਕਿ ਆਈ ਵਿਲ ਨੋਟ ਲੈਟ ਪਾਕਿਸਤਾਨ ਟੈਰੀਟਰੀ ਬੀ ਯੂਜ਼ ਫੋਰ ਟੈਰਰਿਜ਼ਮ। ਉਹਨਾਂ ਨੇ ਅੱਜ ਕੋਈ ਇਹੋ ਜਿਹੀ ਡੈਕਲੇਰੇਸ਼ਨ ਨਹੀਂ ਕੀਤੀ, ਠੀਕ ਹੈ ਜੀ। ਤੀਜਾ ਪੁਆਇੰਟ ਇਹ ਤੋਂ ਇਹ ਨਿਕਲਦਾ ਹੈ ਕਿ ਪਾਕਿਸਤਾਨ ਦੇ ਮੋਟਿਵਸ ਹੈ ਕੀ ਨੇ ਇਹਦੇ ਵਿੱਚ? ਯੈਸ, ਕਰਤਾਰਪੁਰ ਸਾਹਿਬ ਨੂੰ ਪੂਰਾ ਫੈਸਿਲੀਟੇਟ ਕਰਨਾ। ਮੇਰੀ ਸਮਝ ਵਿੱਚ ਪਾਕਿਸਤਾਨ ਦੇ ਦੋ ਬੜੇ ਵੱਡੇ ਹਿਡਨ ਮੋਟਿਵ ਨੇ। ਇੱਕ, ਟੂ ਯੂਜ਼ ਕਰਤਾਰਪੁਰ ਸਾਹਿਬ ਐਜ਼ ਅ ਜੀਓ ਪੋਲੀਟੀਕਲ ਟੂਲ ਟੂ ਸ਼ੋ ਦਾ ਵਰਲਡ ਕਿ ਅਸੀਂ ਪੀਸਲੀ ਹੈਗੇ ਹਾਂ, ਪਰ ਉਹਨਾਂ ਦਾ ਦਿਲ ਪੀਸਲੀ ਹੈਗਾ। ਪੀਸਲੀ ਤਦ ਹੋਏਗਾ ਅਗਰ ਉਹ ਟੈਰਰਿਜ਼ਮ ਨੂੰ ਬੰਦ ਕਰ ਲਏ। ਦੂਜਾ, ਉਹਨਾਂ ਨੇ ਇਹ ਗੇਮ ਖੇਡੀ ਹੈ ਕਿ ਜਿਹੜੀ ਸਿੱਖ ਕਮਿਊਨਿਟੀ ਦੇ ਸੈਂਟੀਮੈਂਟਸ ਨੂੰ ਉਹ ਇੱਕ ਯੂਜ਼ ਕਰ ਰਹੇ ਨੇ, ਜਿਸ ਤਰ੍ਹਾਂ ਇਹਨੇ ਨਵਜੋਤ ਸਿੱਧੂ ਨੂੰ ਇੱਕ ਜੀਓ ਪੋਲੀਟੀਕਲ ਪੌਨ ਯੂਜ਼ ਕੀਤਾ ਹੈ, ਸੇਮ ਵੇ ਇਹ ਸਿੱਖ ਕਮਿਊਨਿਟੀ ਦੇ ਸੈਂਟੀਮੈਂਟਸ ਨੂੰ ਯੂਜ਼ ਕਰਨ ਨੇ ਕਿ ਅਗਰ ਵਿਕਰਮਜੀਤ ਮੈਂ ਤੁਹਾਡੇ ਸਵਾਲ ਨਾਲ, ਚਲੋ ਠੀਕ ਹੈ, ਮੈਂ ਇਤਫਾਕ ਵੀ ਰੱਖ ਲੈਣਾ। ਜੋ ਸਿੱਧੂ ਸਾਹਿਬ ਇਹ ਗੱਲ ਕਹਿਣ ਕਿ ਧਰਮ ਨੂੰ ਸਿਆਸਤ ਅਤੇ ਦਹਿਸ਼ਤਗਰਦੀ ਚਸ਼ਮੇ ਨਾਲ ਨਾ ਦੇਖੋ, ਉੱਥੇ ਕੀ ਜਵਾਬ ਦਿਓਗੇ? ਨਹੀਂ, ਉਹ ਅਸੀਂ ਨਹੀਂ ਦੇਖਣਾ ਚਾਹੁੰਦੇ, ਬਟ ਵਾਟ ਕੈਨ ਵਨ ਡੂ ਵੈਨ ਬੋਥ ਦੀ ਨੇਸ਼ਨਸ ਦੇ ਜਿਹੜੇ ਲੀਡਰਸ ਨੇ ਦੇ ਆਰ ਐਕਚੁਲੀ ਯੂਜ਼ਿੰਗ ਰਿਲੀਜਨ ਫਾਰ ਦੇਅਰ ਓਨ ਗੇਮਸ। ਧਰਮ ਨੂੰ ਵਰਤਿਆ ਜਾ ਰਿਹਾ, ਬਿਲਕੁਲ ਇੰਡੀਆ ਵੀ ਬਿਲਕੁਲ ਵਰਤਿਆ ਜਾ ਰਿਹਾ, ਬਿਲਕੁਲ ਵਰਤਿਆ ਜਾ ਰਿਹਾ, ਔਰ ਇਹ ਨਹੀਂ ਕਿ ਸਿਰਫ ਇੱਕ ਸਾਈਡ ਕਰ ਰਹੀ, ਦੋਨੋਂ ਸਾਈਡ ਡਟ ਕੇ ਕਰ ਰਹੀ ਹੈ। ਛੋਟਾ ਬ੍ਰੇਕ ਲਾਂ, ਬ੍ਰੇਕ ਤੋਂ ਵਾਪਸ ਆਵਾਂਗੇ। ਧਰਮ ਨੂੰ ਵਰਤਿਆ ਜਾ ਰਿਹਾ, ਧਰਮ ਦੇ ਲਾਂਘੇ ਤੇ ਕੋਈ ਹੋਰ ਲਾਂਘਾ ਤਾਂ ਤਿਆਰ ਕੀਤਾ ਜਾ ਰਿਹਾ, ਕਿਉਂਕਿ ਇਸ ਚਰਚਾ ਦੇ ਵਿੱਚ ਜਦੋਂ ਇਹ ਸਵਾਲ ਹੁੰਦਾ ਤੇ ਫਿਰ ਬਹਿਸ ਤਿੱਖੀ ਹੋਣੀ ਬਣਦੀ ਹੈ, ਤੇ ਸਵਾਲ ਇਹਨਾਂ ਤੋਂ ਪੁੱਛਣੇ ਲਾਜ਼ਮੀ ਬਣਦੇ ਆ, ਕਿਉਂਕਿ ਜੇ ਪਾਕਿਸਤਾਨ ਨਾਲ ਗੱਲਬਾਤ ਚੱਲ ਰਹੀ ਹੈ, ਪਾਕਿਸਤਾਨ ਦੇ ਨਾਲ ਰਿਸ਼ਤੇ ਮਜ਼ਬੂਤ ਕਰਨ ਦੀ ਕੋਸ਼ਿਸ਼ ਦੇ ਵਿੱਚ ਦੋਨੋਂ ਮੁਲਕ ਅੱਗੇ ਵੱਧ ਸਕਦੇ ਹੈਗੇ ਆ, ਤਾਂ ਫਿਰ ਇਹ ਸਵਾਲ ਹੋਣੇ ਲਾਜ਼ਮੀ ਹੈ ਇਹਨਾਂ ਸਵਾਲਾਂ ਦੇ ਵਿਚਾਲੇ ਨਿਕਲਦਾ ਕੀ ਹੈਗਾ, ਦੋਸਤੀ ਦਾ ਲਾਂਘਾ ਤਿਆਰ ਹੋ ਸਕਦਾ ਜਾਂ ਨਹੀਂ। ਬ੍ਰੇਕ ਤੋਂ ਵਾਪਸ ਆ ਰਹੇ, ਕਰਤਾਰਪੁਰ ਲਾਂਘੇ ਦੇ ਸੰਗੇ ਬੁਨਿਆਦ ਵੇਲੇ ਹੋਈਆਂ ਤਕਰੀਰਾਂ ਚੋਂ ਕਿਹੜਾ ਰਾਹ ਨਿਕਲੇਗਾ? ਡਾਕਟਰ ਢਿੱਲੋਂ ਫਟਾਫਟ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ। ਵਿਕਰਮਜੀਤ ਖਰਾ ਨੇ ਇੱਕ ਸ਼ੰਕਾ ਜ਼ਾਹਿਰ ਕੀਤੀ ਹੈ ਕਿ ਧਰਮ ਨੂੰ ਸਿਆਸਤ ਵਰਤ ਰਹੀ ਹੈ। ਦੇਖੋ, ਬੜੀ ਬਦਕਿਸਮਤੀ ਵਾਲੀ ਗੱਲ ਹੈ, ਜਦੋਂ ਇੰਡੋ ਪਾਕਿਸਤਾਨ ਰਿਲੇਸ਼ਨਸ ਦੀ ਗੱਲ ਹੁੰਦੀ ਆ, ਸਿੱਖਾਂ ਨੂੰ ਕਟਹਿਰੇ 'ਚ ਖੜਾ ਕੀਤਾ ਜਾਂਦਾ, ਉਹਨਾਂ 'ਤੇ ਟੈਰਰਿਜ਼ਮ ਦੇ ਇਲਜ਼ਾਮ ਲਾਏ ਜਾਂਦੇ ਆ, ਮਿਲੀਟੈਂਸੀ ਦੇ ਇਲਜ਼ਾਮ ਲਾਏ ਜਾਂਦੇ ਆ, ਮੁਲਕ ਨੂੰ ਤੋੜਨ ਦੇ ਇਲਜ਼ਾਮ ਲਾਏ। ਮੈਂ ਇੱਥੇ ਇੱਕ ਸਵਾਲ ਪੁੱਛਣਾ ਚਾਹੁੰਦਾ, ਖਾਸ ਤੌਰ 'ਤੇ ਡਾਕਟਰ ਸੰਧੂ ਸਾਹਿਬ ਨੂੰ, ਕਿ ਸਮਝੌਤਾ ਐਕਸਪ੍ਰੈਸ ਨੂੰ ਕਿਸ ਨੇ ਸੈਬੋਟਾਜ ਕੀਤਾ? ਵਾਜ਼ ਇਟ ਏ ਗੁੱਡ ਜੈਸਚਰ? ਵਾਜ਼ ਇਟ ਟੂ ਕ੍ਰੀਏਟ ਗੁੱਡਵਿਲ ਅਮੰਗਸਟ ਇੰਡੀਆ ਐਂਡ ਪਾਕਿਸਤਾਨ? ਕਿੱਡੀ ਵਧੀਆ ਗੱਲ ਸੀ, ਇੱਧਰਲੇ ਲੋਕਾਂ ਦੀਆਂ ਰਿਸ਼ਤੇਦਾਰੀਆਂ ਉੱਧਰ, ਉੱਧਰਲੀਆਂ ਇੱਧਰ। ਮੈਨੂੰ ਇਹ ਜਵਾਬ ਦੇ ਨੇ, ਕਮਾਂਡਰ ਜਾਦਵ ਕੌਣ ਚੀਜ਼ ਆ, ਕੀ ਕਰਨ ਗਿਆ ਉੱਥੇ ਪਾਕਿਸਤਾਨ ਦੇ ਵਿੱਚ, ਸਰਬਜੀਤ ਸਿੰਘ ਕੌਣ ਸੀ? ਇਹ ਤਾਂ ਸਾਰੇ ਸਵਾਲ ਦੇ, ਇਹ ਸਾਰੀ ਚੀਜ਼ ਬਦਮਾਸ਼ੀ ਹਿੰਦੁਸਤਾਨ 'ਚ ਵੀ ਹੁੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਚੀਜ਼ ਸੈਬੋਟਾਜ ਕੀਤੀ ਜਾਵੇ। ਹਿੰਦੁਸਤਾਨ 'ਚ ਵੀ ਐਸੇ ਐਲੀਮੈਂਟ ਹੈਗੇ ਆ। ਸਮਝੌਤਾ ਐਕਸਪ੍ਰੈਸ ਕਿਹਨੇ ਕਿਹਨੇ ਖਰਾਬ ਕੀਤੀ? ਅਸੀਂ ਧਰਮ ਨੂੰ, ਤੁਸੀਂ ਹੁਣ ਹਿੰਦੂ ਮਿਲੀਟੈਂਟ ਸ਼ਬਦ ਵਰਤ ਰਹੇ ਹੋ, ਫਿਰ ਇਹੋ ਜਿਹੇ ਸ਼ਬਦ ਹੋਣਗੇ, ਫਿਰ ਫਾਇਦਾ ਕੀ? ਮਿਲੀਟੈਂਟ ਮਿਲੀਟੈਂਟ ਹੁੰਦਾ, ਕੋਈ ਧਰਮ ਨਹੀਂ ਹੈਗਾ। ਮੇਰੀ ਗੱਲ ਤਾਂ ਸੁਣ ਲਓ, ਮੇਰੀ ਅਰਜ਼ ਤਾਂ ਸੁਣ ਲਓ। ਉਹਨਾਂ ਨੇ ਸਿੱਖ ਮਿਲੀਟੈਂਟ ਕਹਿ ਕੇ ਸਿੱਖਾਂ ਨੂੰ ਕਟਹਿਰੇ 'ਚ ਖੜਾ ਕੀਤਾ, ਸਾਰੀ ਸਿੱਖ ਕੌਮ ਨੂੰ। ਮੈਂ ਉਸ ਦਾ ਜਵਾਬ ਦੇ ਰਿਹਾ। ਤੋ ਇਹ ਗੱਲ ਅਕਸਰ ਸਾਰੇ ਮੀਡੀਆ 'ਤੇ ਕਹੀ ਜਾ ਰਹੀ ਹੈ, ਸਾਰੇ ਮੀਡੀਆ 'ਤੇ ਕਹੀ ਜਾ ਰਹੀ ਹੈ,
ਵੀ ਸਿੱਖ ਮਿਲੀਟੈਂਸੀ ਵਧੇਗੀ, ਫਲਾਨੀ ਹੋਏਗੀ, ਤਾਂ ਉਹ ਇਸ਼ਾਰਾ ਕਿਸ ਦੇ ਉੱਤੇ ਆ? ਸਿੱਖਾਂ ਦੇ ਉੱਤੇ ਆ। ਬਿਕਰਮਜੀਤ ਨੇ ਵੀ ਇਹੀ ਗੱਲ ਕਹੀ ਆ, ਤਾਂ ਇਸ਼ਾਰਾ ਤਾਂ ਸਿੱਖ ਕਟਹਿਰੇ 'ਚ ਖੜਾ ਕੀਤਾ ਜਾ ਰਿਹਾ। ਰੇੜੇ ਕਰ ਲਓ, ਫਟਾਫਟ ਜਵਾਬ ਦਿਓ, ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ? ਨਹੀਂ ਬਿਲਕੁਲ, ਉਹ ਕੋਈ ਐਵੇਂ ਵਰਤ ਲੈਣਾ ਬਾਅਦ ਵੇ ਕੋਈ ਹਾਲੇ ਤਾਂ ਸ਼ੁਰੂਆਤ ਨਹੀਂ ਹੋਈ, ਤਾਂ ਕੀ ਜੇ ਪਹਿਲਾਂ ਕੋਈ ਐਲੀਮੈਂਟ ਹੈਗੇ ਨੇ, ਕੋਈ ਮੋਲਦ ਹੈਗੇ ਨੇ, ਅਤੇ ਉਹ ਕਾਰਵਾਈ ਹੋ ਰਹੀ ਹੈ। ਹੁਣ ਇਹ ਕਹੀ ਜਾਣਾ ਕਿ ਇਹ ਸਿੱਖਾਂ ਦੇ ਇਹਨਾਂ ਨੂੰ ਇੱਕ ਬਹੁਤ ਵੱਡਾ ਇੱਕ ਇਸ ਕਿਸਮ ਦੀ ਸਥਿਤੀ ਪੈਦਾ ਹੋ ਜਾਏਗੀ ਕਿ ਵੱਖਵਾਦ, ਖਾਲਿਸਤਾਨ, ਜੇ ਵੋ ਕਰਕੇ ਬਾਰ ਬਾਰ ਕਿਹਾ ਜਾਂਦਾ। ਤਸਵੀਰ ਦਿਖਾਈ ਜਾ ਰਹੀ ਹੈ ਕਿ ਜਨਰਲ ਬਾਜਵਾ ਦੇ ਨਾਲ ਗੋਪਾਲ ਚਾਵਲਾ ਉੱਥੇ ਖੜਾ, ਜਿਹੜੀ ਗੱਲ ਹੋਈ ਹੈ ਪਤਾ ਨੀ ਕਿਉਂ ਦੁਖੀ ਨੇ। ਜੇ ਆ ਜਿੰਨੀ ਕਾਰਵਾਈ ਸ਼ੁਰੂਆਤ ਹੋਈ ਹੈ ਇਹਦਾ ਸਵਾਗਤ ਕਰਨ ਦੀ ਬਜਾਏ ਜੇ ਉਹਨੇ ਬਾਰ ਬਾਰ ਕਹੀ ਹੈ। ਮੈਂ ਕਹਿੰਦਾ ਕਿ ਦੋਵੇਂ ਜਿਹੜੇ ਨੇ ਲੀਡਰ ਇੱਥੋਂ ਨਵਜੋਤ ਸਿੱਧੂ ਜੋ ਕ੍ਰਿਕਟਰ ਨੇ ਅਤੇ ਉੱਥੇ ਉਹ ਦੋਵੇਂ ਭ੍ਰਿਸ਼ਟਾਚਾਰ ਦੇ ਖਿਲਾਫ਼ ਨੇ, ਉਹ ਆਪਣੇ ਮੁਲਕ 'ਚ ਭ੍ਰਿਸ਼ਟਾਚਾਰ ਦੇ ਖਿਲਾਫ਼ ਹੈ, ਇਹ ਨਵਜੋਤ ਸਿੱਧੂ ਇੱਥੇ ਅਤੇ ਇੱਕ ਉਹ ਹੁਣ ਸੱਚੇ ਇਸ ਪਾਸੇ ਰਸਤੇ ਚੱਲ ਰਹੇ ਨੇ ਅਤੇ ਭਾਵੇਂ ਕੋਈ ਸਿੱਖ ਹੈ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਸਿੰਧੀ ਹੈ, ਉਹ ਗੁਰੂ ਨਾਨਕ ਸਾਹਿਬ ਦੇ ਫਲਸਫੇ ਚੱਲਣਾ ਹੈ। ਅਤੇ ਜੇ ਸ਼ੁਰੂਆਤ ਹੋ ਰਹੀ ਹੈ ਤਾਂ ਇਮਰਾਨ ਖਾਨ ਦਾ ਇੱਕ ਪੁਆਇੰਟ ਸਿਰਫ ਕਸ਼ਮੀਰ ਹੈ ਜਿਹੜਾ ਅੱਤਵਾਦ ਨੂੰ ਬੜਾਵਾ ਦੇ ਰਿਹਾ। ਕਸ਼ਮੀਰ ਵੀ ਦਾ ਮੁੱਦਾ ਹੈਗਾ ਜਿਹੜਾ ਕਿ ਉੱਥੇ ਜਿੰਨੇ ਵੀ ਸੰਗਠਨ ਨੇ ਜਿਹਾਦੀ ਉਹ ਸਾਰੇ ਕਸ਼ਮੀਰ ਵੱਲ, ਫੌਜ ਵੀ ਜਿਹੜੀ ਹੈ ਕਿਉਂਕਿ ਉਹਨੇ ਉਹਦਾ ਜੰਗ ਜਿੱਤ ਨਹੀਂ ਸਕਦੇ, ਉਹ ਪਤਾ ਫੌਜ ਨੂੰ ਵੀ, ਉਹਨਾਂ ਨੂੰ ਪੂਰੀ ਮੈਂ ਕਿਸੋ ਲੀਡਰਸ਼ਿਪ ਨੂੰ ਪਤਾ, ਇਸ ਵਾਸਤੇ ਪ੍ਰੋਕਸੀ ਵਾਰ ਜਾਰੀ ਹੈ, ਉਹ ਉਹਨਾਂ ਨੇ ਕਰਦੇ ਰਹਿਣਾ। ਕਸ਼ਮੀਰ ਮੁੱਦਾ ਉਹਦਾ ਹਵਾਲਾ ਦਿੱਤਾ ਉਹਨੇ ਅਤੇ ਇੱਕ ਜਿਹੀ ਸ਼ੁਰੂਆਤ ਹੋਈ ਹੈ ਅਤੇ ਇੱਦਾਂ ਹੀ ਕੰਮ ਬਣਦਾ। ਇਹ ਕੋਈ ਮੈਂ ਸਹਿਮਤ ਨਹੀਂ ਹੈਗਾ ਅਵਿੰਦਰ ਜੀ ਨੇ ਜਿਹੜੀ ਗੱਲ ਕੀਤੀ ਹੈ ਮੁਸ਼ਰਫ ਦੀ, ਉਹ ਤਾਂ ਏਜੰਡੇ ਨਾਲ ਜਦੋਂ ਪੁਆਇੰਟ ਹੁੰਦਾ ਫਿਰ ਗੱਲਾਂ ਹੋਰ ਹੁੰਦੀਆਂ ਨੇ। ਇੱਥੇ ਕੋਈ ਕੋਈ ਨਾ ਕਿਸੇ ਮੰਤਰੀ ਦੇ ਨਾਲ ਕੇਂਦਰੀ ਵੱਲੋਂ ਜਾਂ ਨਵਜੋਤ ਸਿੱਧੂ ਵੱਲੋਂ ਇਸ ਗੱਲ 'ਤੇ ਇਸ ਮੁੱਦੇ 'ਤੇ ਗੱਲ ਹੀ ਕੋਈ ਨਹੀਂ, ਨਾ ਕਸ਼ਮੀਰ ਦੀ ਨਾ ਕੋਈ ਹੋਰ, ਨਾ ਮੁਸ਼ਰਫ ਜੈਸੇ ਉਹਨੇ ਵਾਅਦਾ ਕੀਤਾ ਸੀ। ਮੇਰੀ ਉਹਨੇ ਕਿਹਾ ਸੀ ਜੇਕਰ ਮੇਰੇ ਇੱਥੇ ਧਰਤੀ ਤੋਂ ਨਹੀਂ ਹੋਏਗੇ ਕੋਈ ਵੀ ਅੱਤਵਾਦ ਨਹੀਂ ਹੋਣ ਦਿਆਂਗਾ, ਉਹ ਮੀਟਿੰਗ ਸੀਗੀ, ਉਹ ਕੋਈ ਬੁੱਧੂ ਬਾਅਦ ਨਹੀਂ। ਹੁਣ ਤਾਂ ਸਿਆਸਤ ਇਹ ਕਹਿੰਦੀ ਪਈ ਹੈ ਕਿ ਇਮਰਾਨ ਖਾਨ ਦੀ ਤਕਰੀਰ ਉਹਨਾਂ ਪਸੰਦ ਨੇ, ਇਮਰਾਨ ਖਾਨ ਜੇ ਉਹਨੂੰ ਕੀ ਕਰ ਲਓਗੇ, ਉਹਦਾ ਪ੍ਰਾਈਮ ਮਿਨਿਸਟਰ ਹੈ, ਉਹਦੀ ਜਨਤਾ ਖੁਸ਼ ਸੀ, ਤਾੜੀਆਂ ਵੱਜ ਰਹੀਆਂ ਸਨ ਜੇ ਉਹ ਜਦੋਂ ਇਹ ਕਹਿੰਦੇ ਨੇ ਕਿ ਜਨਤਾ ਆਪਸ 'ਚ ਮਿਲਣਾ ਚਾਹੁੰਦੀ ਹੈ, ਉਹਨਾਂ ਦੇ ਬੋਲੀਆਂ ਆਪਣੀ ਸਾਂਝੀਆਂ ਸੱਭਿਆਚਾਰ ਹੈ ਅਤੇ ਉਹ ਜੇ ਆਪਣਾ ਖੁੱਲ੍ਹ ਜਾਂਦਾ ਤਾਂ ਉਹਦੇ 'ਤੇ ਮੇਰਾ ਖਿਆਲ ਹੈ ਉਹਦਾ ਫਾਇਦਾ ਸਾਰੇ ਉਹਨਾਂ ਨੂੰ, ਪਾਕਿਸਤਾਨ ਨੂੰ ਹੋਏਗਾ, ਆਪਣੇ ਹੋਏਗਾ, ਇਹ ਬਾਰਡਰ ਡਿਸਟ੍ਰਿਕਟਸ ਨੂੰ। ਠੀਕ ਹੈ ਠੀਕ ਹੈ, ਮੈਂ ਇੱਕ ਸਕਿੰਟ 'ਚ ਗੱਲ ਪੁੱਛਣੀ ਚਾਹੁੰਦਾ ਖਾਸ ਤੌਰ 'ਤੇ ਡਾਕਟਰ ਸੰਧੂ ਸਾਹਿਬ ਨੂੰ ਅਤੇ ਦੂਸਰੇ ਜਿਹੜੇ ਇੱਥੇ ਬੈਠੇ ਆ ਸਪੋਕਸਪਰਸਨ। ਪ੍ਰੈਜ਼ੀਡੈਂਟ ਟਰੰਪ ਨੇ ਬੜਾ ਵਾਸੀਫਰਿਸਲੀ ਇਹ ਗੱਲ ਕਹੀ ਸੀ ਕਿ ਅਸੀਂ ਟੈਰਰਿਸਟਾਂ ਨਾਲ ਗੱਲ ਨਹੀਂ ਕਰਨੀ। ਅੱਜ ਕੀ ਹੋ ਰਿਹਾ ਰਸ਼ੀਆ ਦੇ ਵਿੱਚ? ਰਸ਼ੀਆ ਦਾ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਪੁਟਿਨ ਔਰ ਦੂਸਰੇ ਸਾਰੇ ਵੱਡੇ ਮੁਲਕਾਂ ਦੇ ਲੋਕ ਤਾਲਿਬਾਨ ਦੇ ਨਾਲ ਖੁੱਲ੍ਹੇ ਤੌਰ 'ਤੇ ਗੱਲ ਕਰ ਰਹੇ ਆ, ਔਰ ਹਿੰਦੁਸਤਾਨ ਦੇ ਡਿਪਲੋਮੈਟ ਉੱਥੇ ਚਪੜਾਸੀਆਂ ਵਾਂਗੂ ਬਾਹਰ ਕੋਰੀਡੋਰ ਦੇ ਵਿੱਚ ਬੈਠੇ ਆ। ਤਾਂ ਕੀ ਤਾਲਿਬਾਨ ਨੇ ਸਰੈਂਡਰ ਕਰਤੇ ਹਥਿਆਰ? ਉਹ ਹਥਿਆਰ ਉਸੇ ਤਰ੍ਹਾਂ ਯੂਜ਼ ਕੀਤੇ ਜਾ ਰਹੇ ਆ। ਟਰੰਪ ਵਰਗਾ ਜਿਹੜਾ ਆਪਣੇ ਆਪ ਨੂੰ ਇੰਨਾ ਹੌਟੀ ਅਤੇ ਇੰਨਾ ਐਰੋਗੈਂਟ ਜਿਹੜਾ ਪੋਲੀਟੀਸ਼ਨ ਆ, ਉਹ ਕਹਿੰਦਾ ਸੀ ਮੈਂ ਨਹੀਂ ਗੱਲ ਕਰਨੀ, ਗੱਲ ਕਰ ਰਿਹਾ। ਤੁਸੀਂ ਕਿਉਂ, ਜੇ ਫਰਜ਼ ਕਰੋ ਤੁਹਾਨੂੰ ਚੁਭਦੀ ਆ ਗੱਲ ਖਾਲਿਸਤਾਨੀਆਂ ਦੀ ਆ 2020 ਦੀ, ਗੱਲ ਕਰੋ ਉਹਨਾਂ ਨੂੰ ਅਕਰੋਸ ਦੀ ਟੇਬਲ, ਉਹਨਾਂ ਤੋਂ ਪੁੱਛੋ ਤਾਂ ਸਹੀ ਤੁਹਾਡੀ ਤਕਲੀਫ ਕੀ ਆ। ਮਾਨ ਸਿੰਘ ਡਾਇਲੋਗ ਨਹੀਂ ਕਰ ਸਕਦੇ ਤੁਸੀਂ? ਨਹੀਂ ਨਹੀਂ, ਮੈਂ ਇੱਕ ਗੱਲ ਕਹੀ ਸੀ ਵੀ ਦੋਨੋਂ ਡੈਮੋਕ੍ਰੇਸੀ 'ਚ ਇੰਨੀ ਮੈਚਿਓਰਿਟੀ ਹੈ ਉਹਦਾ, ਮੈਂ ਉਹਦੀ ਗੱਲ ਇਹ ਆ ਵੀ ਸਾਡੇ ਇੱਥੇ ਵੀ ਕੁਛ ਸ਼ਕਤੀਆਂ ਹੈਗੀਆਂ ਪਾਕਿਸਤਾਨ 'ਚ ਵੀ ਜਿਹੜੀਆਂ ਸ਼ਾਂਤੀ ਨਹੀਂ ਚਾਹੁੰਦੀਆਂ, ਔਰ ਕਦੀ ਉਹ ਸਿੱਖਾਂ ਨੂੰ ਬਦਨਾਮ ਕਰਨਾ, ਕਦੀ ਪੰਜਾਬ ਨੂੰ ਪਾਕਿਸਤਾਨ ਦੇ ਨੇੜਤਾ ਜ਼ਿਆਦਾ ਦਿਖਾਉਣਾ ਹੱਦ ਤੋਂ ਵੱਧ, ਮੇਰਾ ਇੰਨਾ ਕੰਸਰਨ ਸੀ ਇਹ ਚੀਜ਼ਾਂ ਤੋਂ ਸਾਨੂੰ ਫਿਊਚਰ ਜਿਹੜਾ ਤੁਸੀਂ ਸਵਾਲ ਕੀਤਾ ਨਾ ਇਹਦਾ ਅੰਜਾਮ ਕੀ ਹੋਊਗਾ, ਔਰ ਤੇ ਸਜਗ ਰਹਿਣ ਦੀ ਲੋੜ ਹੈ। ਲੀਡਰਾਂ ਨੇ ਤੁਹਾਡੇ ਲੀਡਰਾਂ ਨੇ ਜਦੋਂ ਇਹ ਗੱਲਬਾਤ ਸ਼ੁਰੂ ਹੋਈ ਹੈ ਦੁਬਾਰਾ ਇਹ ਮੁੱਦਾ ਉੱਠਦਾ ਹੈ, ਤੁਸੀਂ ਅੱਜ ਲੀਡਰਾਂ ਦੇ ਬਿਆਨ ਸੁਣਿਆ ਸੀ ਕੀ ਕਹਿੰਦੇ ਸੀ? ਨਹੀਂ, ਮੈਂ ਕਿਹੜੇ ਕੋਰੀਡੋਰ ਦੀ ਉਹ ਗੱਲ ਕਰਦੇ ਪਏ ਸੀ? ਆਪਾਂ ਅੱਜ ਗੱਲ ਕਰੀਏ, ਮੈਂ ਉਹਨਾਂ ਉਹ ਤੁਸੀਂ ਅੱਜ ਦੇ ਸਵਾਲ ਉਹ ਸਿਆਸਤ ਦੀ ਵੀ ਗੱਲ ਕਰੀ, ਤਿੰਨ ਮਹੀਨਿਆਂ ਦੇ ਵਿੱਚ ਜੇ ਚੀਜ਼ਾਂ ਅੱਗੇ ਵਧੀਆਂ ਹੈਗੀਆਂ ਤੇ ਸਿਆਸਤ ਨੇ ਕਿਹੜੀ ਜ਼ਿੰਮੇਵਾਰੀ ਨਿਭਾਤੀ? ਸਿਆਸਤ ਨੇ ਸੰਜੀਦਗੀ ਦਿਖਾਈ ਹੁੰਦੀ ਤਾਂ ਅੱਜ ਸ਼ਾਇਦ ਤੁਹਾਨੂੰ ਇਹ ਬਿਆਨਾਂ ਤੇ ਮਾਫੀ ਨਾ ਮੰਗਣੀ ਪੈਂਦੀ। ਨਹੀਂ ਨਹੀਂ ਕੇਪੀ ਜੀ, ਸਿਆਸਤ ਨੇ ਸੰਜੀਦਗੀ ਦਿਖਾਈ ਆ ਤਾਂ ਹੀ ਤੇ ਲਾਂਘਾ ਖੁੱਲ ਰਿਹਾ ਹੈ, ਇਹ ਤੇ ਤੁਸੀਂ ਮੰਨੋ ਨਾ। ਗੱਲ ਇਹ ਆ ਵੀ ਸਰਕਾਰਾਂ ਦਾ ਕੰਸਰਨ ਰਹਿੰਦਾ ਆ, ਮੈਂ ਫੇਰ ਕਹਿ ਰਿਹਾ ਨੈਸ਼ਨਲਿਜ਼ਮ ਦੇ ਨਾਂ ਤੇ ਅਸੀਂ ਸਾਰੇ ਮੁਲਕ ਨੂੰ ਨਹੀਂ ਢੱਕ ਸਕਦੇ, ਸਾਡੇ ਮੁਲਕ 'ਚ ਵੀ ਹੈਗੇ ਆ ਕੁਛ ਐਂਟੀ ਸੋਸ਼ਲ ਐਲੀਮੈਂਟਸ ਜਿਹੜੇ ਨਹੀਂ ਚਾਹੁੰਦੇ ਵੀ ਇਹ ਲਾਂਘਾ ਖੁੱਲ੍ਹੇ। ਨੈਸ਼ਨਲਿਜ਼ਮ ਦਾ ਏਜੰਡਾ ਹੈ ਕਿੰਦਾ?
ਬਰਲਿਨ ਵਾਲ ਦਾ ਆਈ ਥਿੰਕ ਹਰਸਿਮਰਤ ਨੇ ਵੀ ਅੱਜ ਜ਼ਿਕਰ ਕੀਤਾ ਹੈ। ਬਰਲਿਨ ਵਾਲ ਟੁੱਟੀ ਸੀ ਬਟ ਬਰਲਿਨ ਵਾਲ ਤੋੜਨ ਲਈ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਦੋਨੋਂ ਸਾਈਡਸ ਨੂੰ ਲੈਣਾ ਪੈਣਾ। ਔਰ ਜਿਹੜੀ ਮੋਦੀ ਸਾਹਿਬ ਦੀ ਜਿਹੜੀ ਪੋਲੀਟਿਕਸ ਹੈਗਾ ਕਿ ਉਹਨਾਂ ਨੇ ਸਾਰੀ ਡੋਮੈਸਟਿਕ ਪੋਲੀਟਿਕਸ ਅਤੇ ਪਾਕਿਸਤਾਨ ਪੋਲਿਸੀ ਚਲਾਉਣੀ, ਇਲੈਕਸ਼ਨਾਂ ਕੋਲ ਆਉਂਦੀਆਂ ਅਤੇ ਇਮੀਡੀਏਟਲੀ ਆਪਣੀ ਫੋਰਨ ਪੋਲਿਸੀ ਸਮਰ ਸੋਲਟ ਕਰ ਦੇਣਾ, ਉਹਦੇ ਨਾਲ ਇੰਡੀਆ ਪਾਕ ਰਿਲੇਸ਼ਨਸ਼ਿਪ ਇੰਪਰੂਵ ਨਹੀਂ ਹੋਣੀ। ਸਾਰੀ ਦੁਨੀਆ ਮਖੌਲ ਹੀ ਕਰੇਗਾ ਕਿ ਇਹ ਫਟਾਫਟ ਸਮਰ ਸੋਲਟ ਕਰ ਦਿੰਦੇ ਨੇ, ਠੀਕ ਹੈ, ਆਪਣੀ ਪੋਲੀਟੀਕਲ ਕੰਪਲਸ਼ਨ ਉੱਪਰ। ਦੂਜਾ ਪੁਆਇੰਟ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਚਾਹੇ ਅਸੀਂ ਜੋ ਮਰਜ਼ੀ ਕਹੀਏ, ਦੇਰ ਇਜ਼ ਅ ਥਰੈਟ ਆਫ ਟੈਰਰਿਜ਼ਮ ਔਰ ਪਾਕਿਸਤਾਨ ਐਕਸਪਰਟ ਹੈ ਟੈਰਰਿਜ਼ਮ 'ਤੇ, ਠੀਕ ਹੈ ਨਾ। ਇੰਡੀਆ ਦੇ ਵਿੱਚ ਵੀ ਹੈਗੀਆਂ ਫੋਰਸਿਸ ਜੋ ਕਰਦੀਆਂ ਨੇ, ਉਹ ਜ਼ਿਆਦਾ ਵੱਡੇ ਐਕਸਪਰਟ ਨੇ ਕਿਉਂਕਿ ਉਹਨਾਂ ਕੋਲ ਜਿਹਾਦੀ ਨੇ, ਠੀਕ ਹੈ ਜੀ। ਅੱਜ ਤੁਸੀਂ ਨੋਟਿਸ ਨਹੀਂ ਕੀਤਾ ਹੋਣਾ ਕਿ ਸਿੱਖਸ ਫੋਰ ਜਸਟਿਸ ਦੇ ਜਿਹੜੇ ਮੇਨ ਪੰਨੂਆ ਗੁਰਪੰਥ ਸਿੰਘ ਪੰਨੂਆ ਨੇ, ਉਹਨਾਂ ਨੇ ਕਲੀਅਰ ਸਟੇਟਮੈਂਟ ਦਿੱਤੀ ਹੈ ਕਿ ਮੈਂ ਕਰਤਾਰਪੁਰ ਸਾਹਿਬ 'ਤੇ ਇੱਕ ਖਾਲਿਸਤਾਨ 2020 ਦੀ ਵੋਟਰ ਰਜਿਸਟਰੇਸ਼ਨ ਆਫਿਸ ਖੋਲ੍ਹ ਰਿਹਾ। ਦੂਜਾ, ਮੈਂ ਪੰਜਾਬ ਤੋਂ ਜਿਹੜੇ ਆਉਣਗੇ ਬੰਦੇ, ਉਹਨਾਂ ਵਿੱਚੋਂ ਮੈਂ 10,000 ਬੰਦਿਆਂ ਨੂੰ ਆਪਣੀ ਆਈਡੀਓਲੋਜੀ ਦੱਸ ਕੇ ਐਂਬੈਸਡਰਸ ਆਫ 2020 ਰੈਫਰੈਂਡਮ ਬਣਾ ਕੇ ਵਾਪਸ ਪੰਜਾਬ ਭੇਜਾਂਗਾ, ਸਪਾਂਸਰ ਕਰਨਾ, ਕਨਵੈਨਸ਼ਨ ਕਰਨਾ, ਉਹ ਸਾਰਾ ਕਰਤਾਰਪੁਰ। ਤੀਜਾ, ਉਹ ਲਾਹੌਰ ਵਿੱਚ ਤਾਂ ਆਪਣਾ ਆਫਿਸ ਉਹਨਾਂ ਨੇ ਖੋਲ੍ਹ ਲਿਆ, ਇੱਕ ਸਪੈਸ਼ਲਾਈਜ਼ ਆਫਿਸ ਔਨ ਕਰਤਾਰਪੁਰ ਸਾਹਿਬ ਖੋਲ੍ਹ ਰਹੇ ਨੇ। ਸੋ ਮੈਂ ਇਹ ਕਹਿ ਰਿਹਾ ਕਿ ਇਹ ਕੋਰੀਡੋਰ ਇੱਕ ਬਹੁਤ ਵੱਡੀ ਚੀਜ਼ ਹੈ, ਵੀ ਹੈਵ ਟੂ ਗੋ ਅਹੈਡ ਵਿਦ ਇਟ, ਬਟ ਵੀ ਕੈਨੋਟ ਕਲੋਜ਼, ਬੀ ਬਲਾਈਂਡ ਟੂ ਦ ਡੇਂਜਰਸ ਦੈਟ ਪਾਕਿਸਤਾਨ ਕੈਨ ਪੋਸ ਪਾਕਿਸਤਾਨ। ਤੁਸੀਂ ਇੱਕ ਵਾਰ ਵਾਰ ਇੱਕੋ ਗੱਲ ਕਹਿੰਦੇ ਕਿ ਸਿੱਧੂ ਸਾਹਿਬ ਨੂੰ ਯੂਜ਼ ਕਰ ਰਿਹਾ ਪਾਕਿਸਤਾਨ, ਬਿਲਕੁਲ ਸਟੈਂਡ ਕਰਦੇ ਹੋ ਅੱਜ ਵੀ? ਮੈਂ ਤਾਂ ਅੱਜ ਵੀ ਕਿਹਾ ਕਿ ਆਈ ਹੀ ਇਜ਼ ਬੀਂਗ ਯੂਜ਼ਡ ਐਜ਼ ਅ ਜੀਓਪੋਲਿਟਿਕਲ ਪਾਵਰ। ਇਸ ਗੱਲ ਦਾ ਜਵਾਬ ਦਿਓ। ਦੇਖੋ ਜੀ, ਮੈਂ ਤਾਂ ਪਹਿਲਾਂ ਢਿੱਲੋ ਸਾਹਿਬ ਵਾਲੀ ਗੱਲ ਦਾ ਜਵਾਬ ਦਿੰਦਾ, ਦੋਨੋਂ ਦੇ ਦਿਓ ਜਵਾਬ। ਪੰਜਾਬ ਪ੍ਰੋਬਲਮ ਦੇ ਵਿੱਚ, ਪੰਜਾਬ ਪ੍ਰੋਬਲਮ ਦੇ ਉੱਠਣ ਦੇ ਕਾਰਨ ਭਾਵੇਂ ਸਾਡੇ ਦੇਸ਼ ਦੇ ਵਿੱਚੋਂ ਸੀ, ਇਸ ਦੀ ਕੋਈ ਮੈਂ ਹਕੀਕਤ ਤੋਂ ਮੁਨਕਰ ਨਹੀਂ ਹੁੰਦਾ, ਪਰ ਉਸ ਪ੍ਰੋਬਲਮ ਨੂੰ ਜਿੰਨਾ ਯੂਟੀਲਾਈਜ਼ ਕੀਤਾ ਕਿਸੇ ਨੇਬਰ ਕੰਟਰੀ ਨੇ, ਉਹਨਾਂ 'ਚੋਂ ਪਾਕਿਸਤਾਨ ਨੰਬਰ 1 ਹੈ। ਇੱਕ ਗਜਿੰਦਰ ਸਿੰਘ ਉਹਨੂੰ ਜਹਾਜ਼ ਉਡਾ ਕੇ ਕਿੱਥੇ ਲੈ ਗਏ ਸੀਗੇ? ਢਿੱਲੋ ਸਾਹਿਬ ਲਾਹੌਰ ਹੀ ਲੈ ਕੇ ਗਏ ਸੀਗੇ, ਹੁਣ ਵੀ ਉੱਥੇ ਹੀ ਹੈ। ਅੱਛਾ, ਇੱਕ ਗੱਲ, ਮੈਂ ਕੋਰੀਡੋਰ ਖੋਲ੍ਹਣ ਦੇ ਉਲਟ ਨਹੀਂ, ਮੈਂ ਹਿੰਦ ਪਾਕ ਦੋਸਤੀ ਦੇ ਉਲਟ ਨਹੀਂ, ਮੈਂ ਇਹ ਚਾਹੀਦੀ ਆ, ਔਰ ਇਹਦੇ ਲਈ ਸਭ ਤੋਂ ਵੱਡੀ ਬੁਨਿਆਦ ਹੋਣੀ ਚਾਹੀਦੀ ਹੈ ਕਿ ਸਾਡਾ ਰੀਜਨਲ ਟ੍ਰੇਡ ਖੁੱਲ੍ਹਣਾ ਚਾਹੀਦਾ, ਜਿਹੜਾ 1965 ਤੋਂ ਬੰਦ ਪਿਆ, ਉਹ ਟ੍ਰੇਡ ਖੁੱਲ੍ਹਦਾ, ਉਹਦਾ ਪਾਕਿਸਤਾਨ ਨੂੰ ਵੀ ਫਾਇਦਾ ਹੁੰਦਾ, ਸਾਨੂੰ ਵੀ ਫਾਇਦਾ ਹੁੰਦਾ। ਪਰ ਜੇ ਇਸ ਚੀਜ਼ ਨੂੰ ਸਿੱਖਾਂ ਨੂੰ ਬਦਨਾਮ ਕਰਨ ਲਈ ਜਾਂ ਉਹਨਾਂ ਨੂੰ ਦੇ ਸੈਂਟੀਮੈਂਟਸ ਨੂੰ ਵਰਤਣ ਲਈ ਕੱਲ੍ਹ ਨੂੰ ਇਹ ਯੂਟੀਲਾਈਜ਼ ਕਰੀ ਜਾਂਦਾ, ਇਹ ਸਬ ਕੰਟੀਨੈਂਟ ਦੇ ਵਿੱਚ ਪੰਜਾਬ ਬਹੁਤ ਇੰਪੋਰਟੈਂਟ ਹੈ। ਤੁਹਾਨੂੰ ਇਹ ਸ਼ੱਕ ਤਾਂ ਨਹੀਂ ਹੈਗਾ ਕਿ ਸਿੱਧੂ ਸਾਹਿਬ ਨੂੰ ਪਾਕਿਸਤਾਨ ਵਰਤ ਲਵੇ? ਨਹੀਂ ਮੈਂ ਸਮਝਦਾ, ਉਹ ਤਾਂ ਬਹੁਤ ਲਾਈਟ ਗੱਲ ਹੈ, ਪਰ ਜਿੱਡੀ ਵੱਡੀ ਜਿੱਡੀ ਗੱਲ, ਤੁਸੀਂ ਹੁਣੇ ਕਿਹਾ ਸੀਗਾ ਪੰਜਾਬ ਪ੍ਰੋਬਲਮ ਦੀ ਗੱਲ ਕੀਤੀ ਸੀ, ਉਦੋਂ ਪਾਕਿਸਤਾਨ ਨੇ ਸਿੱਖਾਂ ਨੂੰ ਵਰਤਿਆ, ਇਹ ਤੁਸੀਂ ਗੱਲ ਕਹਿ ਰਹੇ ਹੋ ਡਰਦਾਰ ਸੰਧੂ? ਤੁਹਾਡੀ ਵਰਡਿੰਗ ਹੈ, ਪਰ ਮੈਂ ਤੁਹਾਨੂੰ ਸਵਾਲ ਕਰ ਰਿਹਾ, ਨਵਜੋਤ ਸਿੰਘ ਸਿੱਧੂ ਨੂੰ ਪਾਕਿਸਤਾਨ ਵਰਤ ਨਹੀਂ ਲਵੇਗਾ ਕਾਂਗਰਸ ਦੀ? ਕਾਂਗਰਸ ਦੀ ਕੀ ਟਿੱਪਣੀ ਵਾਸਤੇ? ਨਹੀਂ, ਮੈਂ ਤੁਹਾਨੂੰ ਇਦੋਂ ਵੀ ਵੱਡੀ ਗੱਲ ਕਹੀ ਹੈ ਕਿ ਸਿੱਖਾਂ ਪ੍ਰਤੀ ਹੁਣ ਜਿਹੜਾ ਇਹ ਤੀਸਰੇ ਫੇਜ਼ 'ਚ ਸ਼ਾਮਲ ਹੋ ਗਈ ਹੈ ਪਾਕਿਸਤਾਨ ਦੀ ਡਿਪਲੋਮੇਸੀ, ਇਸ ਕਰਕੇ ਸਾਨੂੰ ਅਲਰਟ ਰਹਿਣ ਦੀ ਵੀ ਲੋੜ ਹੈ, ਅਲਰਟ ਰਹਿਣ ਦੀ, ਕਿਉਂਕਿ ਅਸੀਂ ਸਭ ਤੋਂ ਵੱਧ ਨੁਕਸਾਨ 47 'ਚ ਸਾਡਾ ਹੋਇਆ, ਸਭ ਤੋਂ ਵੱਧ 65 'ਚ ਸਾਡਾ ਪੰਜਾਬ ਦਾ ਨੁਕਸਾਨ ਹੋਇਆ, ਸਭ ਤੋਂ ਵੱਧ 71 'ਚ ਹੋਇਆ, ਔਰ ਉਦੋਂ ਬਾਅਦ ਇਹਦੇ 'ਚ ਹੋਇਆ ਪੰਜਾਬ ਇੰਗਲੈਂਡ ਦੀ ਇਨਵੋਲਵਮੈਂਟ ਓਪਨ, ਸੋਵੀਅਤ ਯੂਨੀਅਨ ਦੀ ਇਨਵੋਲਵਮੈਂਟ ਤੋਂ ਇਹਦਾ ਜਵਾਬ ਦਿਓ ਸੰਧੂ ਸਾਹਿਬ। ਕਾਂਗਰਸ ਕੋਲ ਇਸ ਗੱਲ ਦਾ ਜਵਾਬ ਨਹੀਂ ਹੈਗਾ, ਡਾਕਟਰ ਤੁਸੀਂ ਗੱਲ ਸਵਾਲ ਕਰ ਦਿਓ। ਹਾਂ ਤਾਰੇ ਸਾਹਿਬ, ਹਾਂਜੀ, ਕੀ ਕਹਿਣਾ ਚਾਹ ਰਹੇ ਹੋ ਤੁਸੀਂ? ਤੁਸੀਂ ਕੀ ਇਹ ਕਹਿ ਰਹੇ ਆ? ਅਲਰਟ ਰਹਿਣਾ ਚਾਹੀਦਾ ਸਾਨੂੰ, ਬਿਲਕੁਲ ਰਹਿਣਾ ਚਾਹੀਦਾ, ਬਿਲਕੁਲ ਰਹਿਣਾ ਚਾਹੀਦਾ। ਇਹਨਾਂ ਦੀ ਗੱਲ ਬਿਲਕੁਲ ਸਹੀ ਹੈਗੀ ਹੈ। ਜੇ ਪਿਛਲੀ ਹਿਸਟਰੀ ਨੂੰ ਦੇਖਿਆ ਜਾਵੇ, ਦੇਖੋ ਮੈਂ ਗੱਲ ਥੋੜ੍ਹੀ ਜਿਹੀ ਗੱਲ ਇਹਨਾਂ ਨੇ ਕੀਤੀ ਸੀ ਢਿੱਲੋਂ ਸਾਹਿਬ ਨੇ, ਕਿ ਗੁਰਬਾਣੀ ਦੀ ਇੱਕ ਲਾਈਨਾਂ ਹੈਗੀਆਂ ਕਿ ਸੱਚੋ ਉਰੇ ਸਭ ਕੋ ਉੱਪਰ ਸੱਚ ਅਚਾਰ। ਕਰੈਕਟਰ ਹੈ ਜਿਹੜਾ ਉਹ ਸਭ ਤੋਂ ਪਹਿਲਾਂ ਮੈਟਰ ਕਰਦਾ, ਔਰ ਕਰੈਕਟਰ ਦੋਹੇ ਕੰਟਰੀਜ਼ ਦਾ ਜਿਹੜਾ ਹੈਗਾ ਸਭ ਤੋਂ ਪਹਿਲਾਂ ਯੂਜ਼ ਹੋਣਾ। ਅੱਜ ਦੀ ਜਿਹੜੀ ਤਕਰੀਰ ਦੀ ਗੱਲ ਕੀਤੀ ਸੀ, ਤੁਸੀਂ ਕਹਿੰਦੇ ਸਿੱਖਾਂ ਨੂੰ ਯੂਜ਼ ਨਹੀਂ ਕਰਦੇ, ਅੱਜ ਜਿਹੜੀ ਸਿੱਧੂ ਸਾਹਿਬ ਦੀ ਸਪੀਚ ਸਟਾਰਟ ਇੱਥੇ ਹੋਈ ਸੀ ਕਿ ਮੈਂ ਉਹ ਜਿਹੜੇ ਸਾਹਮਣੇ ਬੈਠੇ ਆ ਸਾਰੇ ਮੇਰੀ ਪੱਗ ਦੇ ਜਿਹੜੇ ਬਲ ਹੈ, ਲੋਕਾਂ ਨੂੰ ਸੰਬੋਧਨ ਆਪਣੀ ਪੱਗ ਦੇ ਬਲਾਂ ਦੇ ਨਾਲ ਕੀਤਾ ਗਿਆ।
ਉੱਥੇ ਕੀ ਸਿੱਖ ਦੀ ਪੱਗ ਕਿੱਥੇ ਆ ਗਈ ਸੀ ਜਾਤੀ ਤੌਰ ਤੇ ਇਹ ਇਸ ਤਰ੍ਹਾਂ ਦੀ ਉੱਥੇ ਇਹ ਗੱਲਾਂ ਮੈਂ ਹੁਣ ਤੁਹਾਨੂੰ ਇਹਦਾ ਥੋੜਾ ਜਿਹਾ ਹੋਰ ਦੱਸਦਾ ਅੱਜ ਦੇ ਟ੍ਰਿਬਿਊਨ ਦੇ ਵਿੱਚ ਬੜਾ ਵਧੀਆ ਆਇਆ ਵਾ ਇੱਕ ਮਿੰਟ ਮੈਨੂੰ ਨਹੀਂ ਨਹੀਂ ਇਹ ਤੁਸੀਂ ਪੱਗ ਦਾ ਮਸਲਾ ਮੈਂ ਕਹਿੰਦਾ ਕਿ ਸਿੱਖਾਂ ਨੂੰ ਯੂਜ਼ ਕਰਿਆ ਜਾ ਰਿਹਾ ਮੈਂ ਕਹਿੰਦਾ ਸਿੱਖਾਂ ਨੂੰ ਯੂਜ਼ ਕਰ ਰਿਹਾ ਸਿੱਖਾਂ ਦੀ ਪੱਗ ਨੂੰ ਯੂਜ਼ ਕਰਿਆ ਜਾ ਰਿਹਾ ਸਿੱਧੂ ਸਾਹਿਬ ਦੀ ਤਕਰੀਰ ਪਸੰਦ ਨਹੀਂ ਮੇਰੀ ਗੱਲ ਸੁਣ ਲਓ ਇਮਰਾਨ ਖਾਨ ਦੀ ਤਕਰੀਰ ਪਸੰਦ ਨਹੀਂ ਕੇਂਦਰੀ ਮੰਤਰੀ ਹਰ ਸਿੰਘ ਅਬਾਲ ਦੀ ਤਕਰੀਰ ਪਸੰਦ ਹੈ ਸਿਰਫ ਬਿਲਕੁਲ ਬਿਲਕੁਲ ਮੈਂ ਤੁਹਾਨੂੰ ਗੱਲ ਕਰਦਾ ਮੇਰੀ ਗੱਲ ਤਾਂ ਸੁਣ ਲਓ 1969 ਦੇ ਵਿੱਚ ਇਸੇ ਗੁਰੂ ਨਾਨਕ ਦੇਵ ਜੀ ਦਾ 500 ਸਾਲਾ ਹੋਇਆ ਸੀ ਜਿਹਦੇ ਤੇ ਇੰਦਰਾ ਗਾਂਧੀ ਨੇ ਐਲਾਨ ਕੀਤਾ ਸੀ ਕਿ ਇਹ ਲਾਂਘਾ ਖੋਲਿਆ ਜਾਊਗਾ ਪਰ 1971 ਦੀ ਲੜਾਈ ਹੋ ਗਈ ਇਸ ਤੋਂ ਪਹਿਲਾਂ 1948 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਕਮੇਟੀ ਨੇ ਇੱਕ ਮਤਾ ਪਾਇਆ ਕਿ ਇਹ ਲਾਂਘਾ ਖੋਲ੍ਹਣਾ ਚਾਹੀਦਾ ਇਹ ਜਗ੍ਹਾ ਸਾਨੂੰ ਮਿਲਣੀ ਚਾਹੀਦੀ ਹੈ ਸੋ ਮੇਰਾ ਕਹਿਣ ਦਾ ਭਾਵ ਇਹ ਹੈਗਾ ਕਿ ਇਹ ਐਫਰਟਸ ਉਦੋਂ ਤੋਂ ਜਾਰੀ ਹੋਈਆਂ ਵੀ ਹੈਗੀਆਂ ਨਾ ਕਿ ਅੱਜ ਕ੍ਰੈਡਿਟ ਤੋਂ ਅੱਗੇ ਨਹੀਂ ਤੁਰਦੇ ਪਏ ਨਹੀਂ ਨਹੀਂ ਇੱਕ ਬੰਦੇ ਨੂੰ ਨਹੀਂ ਤੁਰਦੇ ਪਏ ਕ੍ਰੈਡਿਟ ਲੈਣ ਵਾਸਤੇ ਜਿਹੜਾ ਬੰਦਾ ਗੱਲ ਕਰ ਰਿਹਾ ਅੱਜ ਟੂਲ ਬਣਿਆ ਵਾ ਹੈਗਾ ਜਿਹੜਾ ਇਹ ਗੱਲਾਂ ਹੋ ਰਹੀਆਂ ਨੇ ਅਰਦਾਸ ਕਬੂਲ ਹੋ ਗਈ ਅਸੀਂ ਬੜੀ ਮਿਹਨਤ ਕੀਤੀਆਂ ਅਰਦਾਸ ਵੀ ਦੋ ਧਾਰੀ ਤਲਵਾਰ ਹੋਣਾ ਸਾਰੇ ਜਾਣੇ ਅਰਦਾਸ ਕਬੂਲ ਹੋਣੀ ਅਰਦਾਸ ਕਰੀ ਜਾ ਰਹੀ ਹੈ ਅਰਦਾਸ ਕਿਤੇ ਅਸੀਂ ਕੱਲੀ ਕਰਤਾਰਪੁਰ ਲਾਂਘੇ ਦੀ ਨਹੀਂ ਕਰ ਰਹੇ ਅਸੀਂ ਸਾਰੇ ਵਿਛੜੇ ਗੁਰੂ ਧਾਮਾਂ ਦੀ ਕਰ ਰਹੇ ਹਾਂ ਇਹ ਵੀ ਅਰਦਾਸ ਕਰੋ ਨਾ ਦੋਹਾਂ ਮੁਲਕਾਂ ਦੇ ਰਿਸ਼ਤੇ ਜਿਹੜੇ ਚੰਗੇ ਹੋਏ ਇਹ ਬਿਲਕੁਲ ਇਹ ਵੀ ਅਰਦਾਸ ਕਰੋ ਇਹ ਵੀ ਕਬੂਲ ਹੋ ਜਾਊਗੀ ਜੇ ਅਰਦਾਸ ਕਰੋਗੇ ਅੱਗੇ ਤੁਰੋਗੇ ਤਾਂ ਹੀ ਹੋਵੇ ਕਬੂਲ ਨਾ ਅਸੀਂ ਸਹਿਮਤ ਹਾਂ ਸਾਡੀ ਬੋਲੀ ਸੇਮ ਹੈ ਸਾਡੇ ਕਲਚਰ ਸੇਮ ਹੈ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਹੈਗਾ ਪੰਜਾਬ ਜਿਹੜਾ ਆਪਸ ਦੇ ਵਿੱਚ ਫਟਿਆ ਕੰਟਰੀ ਫਟੇ ਵੀ ਇਹ ਇਕੱਠੇ ਹੋਣੇ ਚਾਹੀਦੇ ਆ ਪਰ ਹੋਣਗੇ ਕਿਵੇਂ ਉੱਪਰ ਸੱਚ ਅਚਾਰ ਨੂੰ ਕੌਣ ਬਦਲਦਾ ਥੋੜਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂਗੇ ਭਾਰਤ ਪਾਕਿਸਤਾਨ ਦੇ ਵਿਚਾਲੇ ਰਿਸ਼ਤਿਆਂ 'ਚ ਮਜ਼ਬੂਤੀ ਆਉਣੀ ਚਾਹੀਦੀ ਹੈ ਰਿਸ਼ਤਿਆਂ 'ਚ ਗਰਮਾਹਟ ਹੋਣੀ ਚਾਹੀਦੀ ਹੈ ਜੇ ਗਰਮਾਹਟ ਆਊਗੀ ਤਾਂ ਹੀ ਦੋਨੋਂ ਮੁਲਕ ਤਰੱਕੀ ਕਰ ਸਕਦੇ ਆ ਨਹੀਂ ਤਾਂ ਆਪਸ ਵਿੱਚ ਲੜਦੇ ਰਹਿ ਜਾਣਗੇ ਅਤੇ ਜਦੋਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਇਹ ਵਾਰ ਵਾਰ ਕਹਿਣਾ ਪਵੇ ਕਿ ਚਾਈਨਾ ਨੇ ਗਰੀਬੀ ਖਤਮ ਕਰ ਦਿੱਤੀ ਹੈਗੀ ਆ ਅਤੇ ਜਦੋਂ ਇਹ ਨਾ ਕਿਹਾ ਜਾਵੇ ਕਿ ਪਾਕਿਸਤਾਨ ਕਿੰਨਾ ਗਰੀਬ ਮੁਲਕ ਹੈਗਾ ਪਾਕਿਸਤਾਨ ਦੀ ਆਰਥਿਕ ਸਥਿਤੀ ਕੀ ਹੈਗੀ ਆ ਉਦੋਂ ਸਵਾਲ ਬਹੁਤ ਸਾਰੇ ਉੱਠਦੇ ਹੈਗੇ ਆ ਕਿਉਂਕਿ ਪਾਕਿਸਤਾਨ ਦੇ ਆਪਦੇ ਹਾਲਾਤ ਉਹਦੇ ਸੁਧਾਰਨੇ ਹੈਗੇ ਆ ਤਾਂ ਉਹਨੂੰ ਗੁਆਂਢੀ ਮੁਲਕਾਂ ਨਾਲ ਰਿਸ਼ਤੇ ਵਧੀਆ ਬਣਾਉਣੇ ਪੈਣਗੇ ਭਾਰਤ ਨੇ ਜੇ ਆਪਦੇ ਹਾਲਾਤ ਸੁਧਾਰਨੇ ਹੈਗੇ ਆ ਇਹ ਨਹੀਂ ਹੈਗਾ ਇੱਥੇ ਗਰੀਬੀ ਨਹੀਂ ਹੈਗੀ ਇੱਥੇ ਵੀ ਬੇਰੁਜ਼ਗਾਰੀ ਗਰੀਬੀ ਭੁੱਖਮਰੀ ਸਭ ਕੁਛ ਹੈਗਾ ਬਾਹਰੋਂ ਬਾਹਰੋਂ ਸਭ ਕੁਛ ਚੰਗਾ ਲੱਗਦਾ ਹੈਗਾ ਉਹਨਾਂ ਨੂੰ ਜਾ ਕੇ ਦੇਖਿਆ ਕਰੋ ਜਿਹਨਾਂ ਨੂੰ ਦੋ ਵਕਤੀ ਰੋਟੀ ਨਸੀਬ ਨਹੀਂ ਹੁੰਦੀ ਗੀ ਅਤੇ ਅਸੀਂ ਜੰਗਾਂ ਦੀ ਗੱਲ ਕਰਦੇ ਹੈਗੇ ਆ ਜੰਗ ਕਿਸੇ ਸਮੱਸਿਆ ਦਾ ਹੱਲ ਨਹੀਂ ਗੱਲਬਾਤ ਹੀ ਸਮੱਸਿਆ ਦਾ ਹੱਲ ਹੈ ਗੱਲਬਾਤ ਅੱਗੇ ਤੁਰੇਗੀ ਕਿਵੇਂ ਬ੍ਰੇਕ ਤੋਂ ਵਾਪਸ ਆ ਕੇ ਕੁਝ ਹੋਰ ਸਵਾਲ ਲਵਾਂਗੇ ਜ਼ਰੂਰ ਸੰਘੇ ਬੁਨਿਆਦ 'ਤੇ ਸਿਆਸਤ ਕਿਹੜੀ ਬੁਨਿਆਦ ਰੱਖੇਗੀ ਅਸੀਂ ਦੋਹਾਂ ਮੁਲਕਾਂ ਦੀ ਸਿਆਸਤ ਦੀ ਗੱਲ ਕਰਦੇ ਪਏ ਹਾਂ ਇੱਕ ਮੁਲਕ ਦੀ ਨਹੀਂ ਗੱਲ ਕਰਦੇ ਪਏ ਨਾਲ ਅਸੀਂ ਫੌਜ ਦੀ ਵੀ ਗੱਲ ਕਰਦੇ ਪਏ ਹਾਂ ਕਿਉਂਕਿ ਕਹਿੰਦੇ ਆ ਅੱਜ ਇਮਰਾਨ ਖਾਨ ਸਾਹਿਬ ਨੇ ਵੀ ਕਿਹਾ ਕਿ ਫੌਜ ਅੜਿੱਕਾ ਬਣਦੀ ਹੈਗੀ ਆ ਪਰ ਨਹੀਂ ਫੌਜ ਅਤੇ ਸਰਕਾਰ ਸਿਆਸਤ ਇੱਕੋ ਸੋਚ 'ਤੇ ਚੱਲਦੇ ਪਏ ਆ ਇਮਰਾਨ ਖਾਨ ਸਾਹਿਬ ਨੇ ਕਿਹਾ ਸਵਾਲ ਇੱਕੋ ਪੁੱਛ ਰਹੇ ਹਾਂ ਅਸੀਂ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਕਰਤਾਰਪੁਰ ਲਾਂਘੇ ਦੇ ਸੰਘੇ ਬੁਨਿਆਦ ਵੇਲੇ ਹੋਈਆਂ ਤਕਰੀਰਾਂ 'ਚੋਂ ਕਿਹੜਾ ਰਾਹ ਨਿਕਲੇਗਾ ਇਸ ਸਵਾਲ 'ਤੇ ਚਰਚਾ ਕਰ ਰਹੇ ਹਾਂ ਆਖਰੀ ਹਿੱਸੇ ਵਿੱਚ ਹਾਂ ਇੱਕ ਇੱਕ ਟਿੱਪਣੀ ਸਾਰੇ ਮਹਿਮਾਨਾਂ 'ਤੇ ਲਵਾਂਗੇ ਕੋਸ਼ਿਸ਼ ਕਰਿਓ ਵੀ ਤੁਹਾਡੇ ਕੋਲ ਆਸ਼ਾਵਾਦੀ ਕੋਈ ਸੋਚ ਹੈਗੀ ਆ ਉਹ ਜ਼ਰੂਰ ਦੱਸ ਦਿਓ ਕਿਉਂਕਿ ਨੈਗੇਟਿਵ ਤਕਰੀਰਾਂ ਤਾਂ ਸਾਰੇ ਕਿਤੇ ਹੋ ਰਹੀਆਂ ਨੈਗੇਟਿਵ ਚਰਚਾ ਵੀ ਸਾਰੇ ਕਿਤੇ ਹੋ ਰਹੀ ਹੈਗੀ ਹੈ ਬ੍ਰਿਗੇਡੀਅਰ ਕਾਲੋ ਕੋਈ ਰਾਹ ਦਿਸਦਾ ਹਾਂਜੀ ਰਾਹ ਦਿਸਦਾ ਮੈਂ ਸਮਝਦਾ ਹਾਂ ਜਿਹੜੀ ਇਹ ਦੋਸਤੀ ਹੈ ਭਾਰਤ ਸਰਕਾਰ ਨੂੰ ਇਮਰਾਨ ਖਾਨ ਦੇ ਨਾਲ ਸਿੱਧੂ ਦੀ ਉਹਦਾ ਫਾਇਦਾ ਲੈਣਾ ਚਾਹੀਦਾ ਡਿਪਲੋਮੈਟਿਕ ਚੈਨਲ ਇੱਕ ਚੀਜ਼ ਹੈ ਬੈਕ ਚੈਨਲ ਦੂਸਰਾ ਉਹਦਾ ਫਾਇਦਾ ਭਾਰਤ ਸਰਕਾਰ ਹਰ ਕੋਈ ਮੁਲਕ ਕਰਦਾ ਅਤੇ ਭਾਰਤ ਦੀ ਪਾਕਿਸਤਾਨ ਵੀ ਕਰਦੇ ਨੇ ਉਹ ਕਰਦੇ ਰਹਿਣਗੇ ਭਾਵੇਂ ਕੋਈ ਵੀ ਜਾਏ ਹੁਣ ਇਹ ਗੱਲ ਇਹ ਕਿ ਉਹ ਸ਼ਾਂਤੀ ਪ੍ਰਕਿਰਿਆ ਬਹਾਲ ਕਰਨ ਵਾਸਤੇ ਮੇਰਾ ਖਿਆਲ ਹੈ ਇਮਰਾਨ ਖਾਨ ਦੀ ਮਨਸ਼ਾ ਹੈਗੀ ਹੈ ਉਹਦੇ ਨਾਲ ਜਦੋਂ ਇਹਨੇ ਕਹਿਤਾ ਸਾਡੇ ਨਾਲ ਫੌਜੀ ਨਾਲ ਹੈ ਜਾਂ ਨਹੀਂ ਹੈ ਉਹ ਗੱਲ ਵੱਖਰੀ ਹੈ ਇਕੱਠੇ ਚੱਲਣਾ ਮਤਲਬ ਉਹ ਸੰਦੇਸ਼ ਦੇਣਾ ਚਾਹੁੰਦਾ ਉਹਦੇ 'ਤੇ ਬਹੁਤ ਸਾਰੇ ਪ੍ਰੈਸ਼ਰ ਨੇ ਇੰਟਰਨੈਸ਼ਨਲ ਪ੍ਰੈਸ਼ਰ ਉੱਥੇ ਅਮਰੀਕਾ ਤੋਂ ਪ੍ਰੈਸ਼ਰ ਹੈ ਚਾਈਨਾ ਤੋਂ ਪ੍ਰੈਸ਼ਰ ਹੈ ਉੱਥੇ ਜਿਹੜਾ ਅੱਤਵਾਦੀ ਹਮਲਾ ਹੋਇਆ ਕਰਾਚੀ ਦੇ ਵਿੱਚ ਉਹ ਕਹਿੰਦੇ ਨੇ ਕਿ ਉਹੀ ਕਹਿੰਦੇ ਨੇ ਕਿ ਭਾਰਤੀ ਸ਼ਹਿਰ ਦੇ ਨਾਲ ਬਲੋਚਿਸਤਾਨ ਦੀ ਲਿਬਰੇਸ਼ਨ ਆਰਮੀ ਨੇ ਉੱਥੇ ਕੀਤਾ ਮੇਰਾ ਮਤਲਬ ਹੈ ਇਹ ਫਾਇਦਾ ਲੈਣਾ ਚਾਹੀਦਾ ਹੈ ਦੋਵੇਂ ਮੁਲਕਾਂ ਦਾ ਇਹ ਸਾਂਝੇ ਤੌਰ 'ਤੇ ਅੱਤਵਾਦ ਦੇ ਖਿਲਾਫ ਕਿਵੇਂ ਲੜ ਸਕਦੇ ਨੇ ਔਰ ਜੇ ਕਸ਼ਮੀਰ ਸਮੱਸਿਆ ਵੀ ਹੈਗੀ ਹੈ ਉਹ ਬੈਕ ਚੈਨਲ ਅਖੀਰ 'ਤੇ ਫੈਸਲਾ ਤਾਂ ਦੋਵੇਂ ਸਰਕਾਰਾਂ ਨੇ ਮੈਂ ਪੋਲੀਟੀਕਲ ਇੱਕ ਤੁਹਾਨੂੰ ਸਵਾਲ ਕਰ ਲਵਾਂ ਪੋਲੀਟੀਕਲ ਜੇ ਇੱਥੋਂ ਸਿਆਸਤ ਕਹਿੰਦੀ ਹੈ ਜਾਂ ਪੱਤਰਕਾਰ ਭਾਈਚਾਰਾ ਕਹਿੰਦਾ ਜਾਂ ਜਿਨ੍ਹਾਂ ਨੂੰ ਵਿਰੋਧੀਆਂ ਨੂੰ ਸ਼ੱਕ ਹੈਗਾ ਉਹ ਇਹ ਗੱਲ ਕਹਿ ਰਿਹਾ ਕਿ ਪਾਕਿਸਤਾਨ ਸਿੱਧੂ ਨੂੰ ਵਰਤ ਸਕਦਾ ਮੈਂ ਸਵਾਲ ਚੁੱਕਦਾ ਹੈਗਾ ਕਿ ਹਿੰਦੁਸਤਾਨ ਸਰਕਾਰ ਭਾਰਤ ਸਰਕਾਰ ਸਿੱਧੂ ਨੂੰ ਵਰਤ ਲਵੇ ਅਤੇ ਸਿੱਧੂ ਨੂੰ ਵਰਤ ਕੇ ਦੋਸਤੀ ਦਾ ਰਿਸ਼ਤਾ ਗੂੜਾ ਕਰ ਲਵੇ ਇਹ ਹੋ ਸਕਦਾ ਕਿ ਨਹੀਂ ਬਿਲਕੁਲ ਠੀਕ ਹੈ ਦੇਖੋ ਮੈਂ ਜਿਹੜੀ ਚੈਨਲਾਂ 'ਤੇ ਚੱਲ ਰਿਹਾ ਮੈਂ ਉਹਦੀ ਗੱਲ ਨਹੀਂ ਕਰਨੀ ਕਿਉਂਕਿ ਬਹੁਤ ਸਾਰੇ ਚੈਨਲ ਸਾਨੂੰ ਪਤਾ ਕਿੱਦਾਂ ਚੱਲ ਰਹੇ ਨੇ ਮੈਂ ਗੱਲ ਕਰਨੀ ਹੈ ਭਾਰਤ ਉਹਦੇ ਪੋਜ਼ਿਟਿਵ ਪੁਆਇੰਟ ਨੂੰ ਇਸਤੇਮਾਲ ਕਰਨ ਦੋਸਤੀ ਦਾ ਫਾਇਦਾ ਲਏ ਭਾਰਤ ਸਰਕਾਰ ਉਹਨਾਂ ਨੂੰ
फिर वह भेजन उसका रिस्पोंस लैन फिर उन्होंने फॉर्मल मीटिंग होए डिप्लोमैटिक चैनल की वरतन ये शांति प्रक्रिया स्थापित होनी चाहिए जे असी युवा पीढ़ी नूं ठीक रस्ते उनका रुजगार साधन पैदा करने दोहां मुल्कां च होणगे ये सारे बॉर्डर डिस्ट्रिक्ट ठीक ठीक है तुसीं सियासत सारे शक जता रही हैगी सिद्धू नूं वरत्या ना जावे किते तारा संधू सिद्धू नूं तुसीं सारी सियासत वरत लो इत्थे देखो केपी जी मैं शब्द बड़ा होला मैं वरतन वाला मैं इक गल मैं कहना सिद्धू जी सफावां ले लो मैं इक गल कहनी चाहुंदा कि हिंदुस्तान ते पाकिस्तान दी वंड इक हकीकत है नंबर 1 दो गुआंढी कंट्री है बंगलादेश अपनी जगह एक गुआढ़ी मुल्क है ये हूँ हकीकत जर्मन दधारणा दे के कोरिया दधारणा दे के हकीकत नहीं मिटा सकते नंबर 1 जेडे ट्रंप की बहुत ढिलों साहब ने गल की है वह ट्रंप ने दोनों कोरिया दहां मरोड़िया सियाँ मैं सिंपली ये गल करनी चाहना क्योंकि यह बहुत वड्डे लेवल दियां गल्लां नवजोत सिद्धू दे वास्ते रोग नहीं है नवजोत सिद्धू तां कर ही रहा कंस्ट्रक्टिव काम नैशनल लेवल ते दोनों गवर्नमेंटां ने आपदी डिप्लोमेसी दे नाल दोस्ती नूं वधाउणा ट्रेड नूं वधाउणा उस पासे वल नूं कदम चुकना चाहीदा कल्लियां गल्लां ना नहीं होणा क्योंकि गल्लां बहुत देख लईआं 70 साल लास्ट मिनट तुहाडे सिद्धू साहब तरुपदा एक साबित हो सकते कि नहीं हो सकते क्योंकि इमरान खान साहब ना दोस्ती है तुसी खुद क्रिकेट खेल दे रहे हो मैं क्या भी करतारपुर साहब दा लांगा भारत पाकिस्तान दे रिश्तियां च मील दा पत्थर साबित हो सकता है लेकिन साडी बदकिस्मती है भी साडे जिहड़ी राजनीति इस मुल्क दी उत्ते जिहड़ा हैगा है इह किते ना किते मैं कह सकता है भी वोट बैंक की जिहड़ी पॉलिटिक्स है वह हावी है उसका सब तो वड्डा उदाहरण कैप्टन अमरिंदर सिंह होना की जिहड़ा भाषण सी उस मुबारक दिन ते वह किस तरीके नाल उस ये शब्द वरते उन्होंने लताड़िया और गर्जे और किस तरीके ना उन्होंने ललकार रहे सी पाकिस्तान लीडरां ने भी वरतिया मैं लीडरां भी उस स्टेज मैं कहना यही यही अटकलां यही मजबूरियां ਇਹ ਦੋਨਾਂ ਪੰਜਾਬਾਂ ਨੂੰ ਨੇੜੇ ਨਹੀਂ ਆਉਣ ਦੇ ਰਹੀ ਸਿਆਸਤ ਸਿਆਸਤ ਸਭ ਤੋਂ ਵੱਡਾ ਡਿੱਕਾ ਧਾਰਨੀ ਸਾਹਿਬ ਵੋਟ ਬੈਂਕ ਦੀ ਸਿਆਸਤ ਸਭ ਤੋਂ ਵੱਡਾ ਡਿੱਕਾ ਇਸ ਲਈ ਨਵਜੋਤ ਸਿੰਘ ਸਿੱਧੂ ਦੋਨਾਂ ਮੁਲਕਾਂ ਦੇ ਵਿਚਾਲੇ ਅਗਲਾ ਰਸਤਾ ਨਹੀਂ ਤਿਆਰ ਕਰ ਸਕਦੇ ਕੈਪਟਨ ਅਮਰਿੰਦਰ ਸਿੰਘ ਇੱਕ ਫੌਜੀ ਵੀ ਰਹੇ ਆ ਔਰ ਨਾਲ ਦੀ ਨਾਲ ਪੋਲੀਟੀਸ਼ੀਅਨ ਵੀ ਹੈਗੇ ਆ ਉਹਨਾਂ ਨੇ ਜੱਫੀ ਬਾਰੇ ਵੀ ਆਪਣੇ ਬਿਲਕੁਲ ਖੁੱਲ ਕੇ ਬਿਆਨ ਕਰ ਦਿੱਤੇ ਹੈਗੇ ਆ ਤੁਸੀਂ ਸਾਰਿਆਂ ਨੇ ਪੁੱਛਿਆ ਸੀ ਸਿੱਧੂ ਕੌਣ ਆ ਅੱਜ ਇਮਰਾਨ ਖਾਨ ਨੇ ਜਵਾਬ ਦਿੱਤਾ ਸਿੱਧੂ ਕੌਣ ਆ ਹਾਂ ਬਿਲਕੁਲ ਦਿੱਤਾ ਮੈਂ ਉਸੇ ਗੱਲ ਤੇ ਪਹਿਲੀ ਮੇਰੀ ਸ਼ੁਰੂਆਤ ਇੱਥੋਂ ਸੀ ਕਿ ਜਦੋਂ ਡਿਪਲੋਮੈਟਿਕ ਫੈਸਲੇ ਦੋ ਕੰਟਰੀਜ਼ ਦੇ ਹੋਏ ਕਰਦੇ ਆ ਤਾਂ ਉਸ ਦੇ ਵਿੱਚ ਵਿਅਕਤੀ ਵਿਸ਼ੇਸ਼ ਦੀਆਂ ਉਸ ਥਾਂ ਤੇ ਕਦੇ ਵੀ ਤਾਰੀਫਾਂ ਨਹੀਂ ਹੋਇਆ ਕਰਦੀਆਂ ਉਹਨਾਂ ਦੀ ਉਹਦੇ ਵਿੱਚ ਕਸੀਦੇ ਨਹੀਂ ਪੜਿਆ ਜਾਇਆ ਕਰਦੇ ਨਾ ਹੀ ਉੱਥੇ ਕੋਈ ਸ਼ਹਿਰੋ ਸ਼ਹਿਰੀ ਹੋਇਆ ਕਰਦੀ ਹੈ ਸੋ ਇਸ ਤਰ੍ਹਾਂ ਉਹਨੂੰ ਇੱਕ ਮਤਲਬ ਇਸ ਤਰ੍ਹਾਂ ਦਾ ਕਸੀਦੇ ਪੜੇ ਜਾਣ ਤੋਂ ਤਕਲੀਫ ਹੈ ਸਾਰੀ ਨਹੀਂ ਕਸੀਦੇ ਪੜਨੇ ਨਹੀਂ ਸੀ ਚਾਹੀਦੇ ਦੇਖੋ ਕਸੀਦੇ ਕੀ ਕਿੰਦੇ ਕਸੀਦੇ ਪੜਨੇ ਚਾਹੀਦੇ ਸੀ ਕਿ ਵਜ਼ੀਰੇ ਆਜ਼ਮ ਦਾ ਬਾਦਲੇ ਤੇ ਪਹੁੰਚੇ ਦੇਖੋ ਕੇਂਦਰੀ ਮੰਤਰੀ ਹਰਦੀਪ ਪੁਰੀ ਇੱਥੇ ਪਹੁੰਚੇ ਹੈ ਡਿਪਲੋਮੈਟ ਇੱਥੇ ਪਹੁੰਚੇ ਉਹ ਕਸੀਦੇ ਪੜਨੇ ਚਾਹੀਦੇ ਸੀ ਮੈਂ ਸਵਾਲ ਤੁਹਾਡੇ ਤੋਂ ਪੁੱਛਦਾ ਨਹੀਂ ਨਹੀਂ ਮੈਂ ਕਹਿੰਦਾ ਵਜ਼ੀਰੇ ਆਜ਼ਮ ਤੱਕ ਤਾਂ ਬਣਾਤਾ ਕਿੰਦੇ ਕਸੀਦੇ ਪੜਨੇ ਚਾਹੀਦੇ ਸੀ ਵਜ਼ੀਰੇ ਆਜ਼ਮ ਤੱਕ ਤਾਂ ਬਣਾਤਾ ਕਸੀਦੇ ਕਿੱਥੇ ਪੜਨੇ ਚਾਹੀਦੇ ਸੀ ਮੈਂ ਕੀ ਕਹਿੰਦਾ ਉਸ ਨੂੰ ਵਜ਼ੀਰੇ ਆਜ਼ਮ ਪਾਕਿਸਤਾਨ ਦਾ ਵਜ਼ੀਰੇ ਆਜ਼ਮ ਬਣਾ ਰਿਹਾ ਤੁਸੀਂ ਇਹ ਤੋਂ ਵੱਧ ਕੀ ਗੱਲ ਕਹਾਉਣਾ ਚਾਹੁੰਦੇ ਮੇਰੇ ਤੋਂ ਵਜ਼ੀਰੇ ਆਜ਼ਮ ਉਸ ਨੂੰ ਪਾਕਿਸਤਾਨ ਦਾ ਵਜ਼ੀਰੇ ਆਜ਼ਮ ਤੁਹਾਡਾ ਫਾਇਦਾ ਤੁਸੀਂ ਤਾਂ ਸਿੱਧੂ ਦੇ ਵਿਰੋਧੀ ਹੋ ਤੁਹਾਡਾ ਫਾਇਦਾ ਵੀ ਜੇ ਇਮਰਾਨ ਖਾਨ ਉਹਨਾਂ ਨੂੰ ਟਿਕਟ ਦੇ ਰਿਹਾ ਤੁਹਾਡਾ ਫਾਇਦਾ ਤੁਸੀਂ ਦੋਨੋਂ ਪਾਸੇ ਨਹੀਂ ਕਿਸੇ ਪਾਸੇ ਸੋਖੇ ਨਹੀਂ ਤੁਸੀਂ ਤੁਸੀਂ ਤਾਂ ਰਾਹ ਲੱਭਣਾ ਵੀ ਔਖਾ ਕਰਨਾ ਕਿਵੇਂ ਹੈ ਪਾਕਿਸਤਾਨ ਚ ਵੀ ਜਿਲਾਫਾ ਕਿਸੇ ਨੇ ਪਰਸੋਂ ਬੰਨੇ ਸ਼ੁਰੂ ਹੋ ਗਏ ਉੱਥੇ ਉਪ ਰਾਸ਼ਟਰਪਤੀ ਦੇ ਬੈਠਿਆ ਹੋਇਆ ਮੋਦੀ ਜੀ ਦਾ ਉਹਨਾਂ ਨੇ ਜਵਾਬ ਦੇਣਾ ਪ੍ਰੋਟੋਕਾਲ ਬਣ ਕੇ ਆਇਆ ਉਹਨਾਂ ਦੀਆਂ ਸਾਰਾ ਕੁਝ ਤੈਅ ਉੱਥੇ ਹੋਇਆ ਉਹ ਥੱਲੇ ਪੁੱਛੇ ਛੁਪਿਆ ਹੋਇਆ ਰਾਜ ਕੀ ਹੈ ਜੇ ਉੱਥੇ ਜੇ ਉੱਥੇ ਪੱਥਰ ਲੱਗਿਆ ਬ੍ਰਿਗੇਡੀਅਰ ਸਾਹਿਬ ਦੇਖੋ ਨਾ ਬ੍ਰਿਗੇਡੀਅਰ ਸਾਹਿਬ ਦੇ ਕੰਮ ਦੀ ਇੱਕ ਗੱਲ ਨੂੰ ਜ਼ਰੂਰ ਅੱਗੇ ਲੈ ਕੇ ਜਾਓ ਮਾਲੂਮ ਦੇ ਕੰਮ ਕਹਿੰਦੇ ਵੋਟ ਬੈਂਕ ਦੀ ਸਿਆਸਤ ਡਿੱਕਾ ਹੈਗੀ ਵਿਕਰਮਜੀਤ ਸਿੰਘ ਫਿਰ ਜਦੋਂ ਅਮਨ ਦਾ ਸਫੀਰ ਪਾਕਿਸਤਾਨ ਦਾ ਇੱਕ ਮੰਤਰੀ ਨਵਜੋਤ ਸਿੰਘ ਸਿੱਧੂ ਨੂੰ ਕਹਿੰਦਾ ਇਹ ਕਹਿੰਦੇ ਵਿਅਕਤੀ ਵਿਸ਼ੇਸ਼ ਹੈ ਉਹ ਅੱਗੇ ਨਹੀਂ ਆਉਣਾ ਚਾਹੀਦਾ ਤਾਂ ਨਵਜੋਤ ਸਿੰਘ ਸਿੱਧੂ ਨੂੰ ਇਸ ਪੂਰੇ ਦੌਰ ਦੇ ਵਿੱਚੋਂ ਮਨਫੀ ਕਰ ਦਿੱਤਾ ਜਾਵੇ ਇਮਰਾਨ ਖਾਨ ਨਾਲ ਗੱਲ ਕੌਣ ਕਰਨ ਜਾਊਗਾ ਸੁਸ਼ਮਾ ਸਵਰਾਜ ਕਹਿੰਦੇ ਮੈਂ ਤਾਂ ਗੱਲ ਕਰਨੀ ਨਹੀਂ ਭਾਰਤ ਦੇ ਪ੍ਰਧਾਨ ਮੰਤਰੀ ਕਹਿੰਦੇ ਮੈਂ ਜਾਇਆ ਉਸ ਤੋਂ ਬਾਅਦ ਇੱਥੇ ਸਾਨੂੰ ਆਹ ਮਿਲਿਆ ਮੈਂ ਤਾਂ ਜਾਣਾ ਨਹੀਂ ਮੇਰੀ ਤਾਂ ਪਾਲਿਸੀ ਕਲੀਅਰ ਹੈ ਤੇ ਗੱਲਬਾਤ ਕਰਨ ਵਾਲਾ ਹੈ ਕੌਣ ਹੈ ਤੁਸੀਂ ਮੈਂ ਕੌਣ ਜਾਊਗਾ ਨਾਲ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਵੀ ਕਰਦੇ ਹੋ ਵੀ ਮੈਂ ਨਹੀਂ ਜਾਣਾ ਉਹਨਾਂ ਨੇ ਵੀ ਕਿਹਾ ਮੈਂ ਨਹੀਂ ਜਾਣਾ ਕਿ ਸਾਰਿਆਂ ਨੇ ਕਿਹਾ ਮੈਂ ਨਹੀਂ ਜਾਣਾ ਦੇਖੋ ਕੈਪਟਨ ਅਮਰਿੰਦਰ ਸਿੰਘ ਦੀ ਤੇ ਪੋਲਿਟਿਕਸ ਬੜੀ ਜ਼ਬਰਦਸਤ ਉਲਟਾ ਸਮਰਸੌਲਟ ਕੀਤਾ 2002 ਔਰ 2007 ਪਾਕਿਸਤਾਨ ਇੰਡੋ ਪਾਕ ਪੀਸ ਦੀ ਗੱਲ ਕਰਦੇ ਸੀਗੇ ਖਾਲਿਸਤਾਨ ਦੇ ਪੋਸਟਰ ਐਂਡ ਸਪੀਚਾਂ ਵੀ ਦੇ ਆਉਂਦੇ ਸੀ ਕੈਨੇਡਾ
ठीक है, ही वॉज ऑल फॉर इंडो पाक पीस। हूँ बिल्कुल कहते मैं तो जाना नहीं जब तक पाकिस्तान में टैररिज्म बंद नहीं करता इंडिया, इंडिया की स्टेटमेंट है अमरिंदर सिंह की। सो उन्होंने तो तुम एक साइड पर रखो एट द मोमेंट। मैं कह रहा कि जोड़ा करतारपुर कोरीडोर है अगर असी इनू पॉजिटिवली दोनों देश लैन और जो ऑफर आया ये की होएगा कि जिस तरह नवजोत सिद्धू ने कहा एक ट्रेना शुरू हो सकती हैं बिटवीन इंडिया एंड पाकिस्तान जी सेंट्रल एशिया तक जा सकती हैं। ठीक है जी, इंडो और पाकिस्तान पंजाब और साढ़े पंजाब और देश में ट्रेड कॉमर्स और इलेक्ट्रिसिटी का एक्सपोर्ट, बिल्कुल गैस का एक्सपोर्ट, तुर्कमिस्तान तो जी पाइपलाइन आनी गैस की वो पाकिस्तान के थ्रू आनी, जब तक पाकिस्तान उसकी सिक्योरिटी गारंटी नहीं करेगा वो साढ़े को तक नहीं आ सकती। सो यदा मतलब की है, यदा मतलब यह है कि रीजनल इंटैग्रेशन रीजनल कनैक्टिविटी जी है जी चाइना बड़ी जोर गल कर रही है असी उन्हों ध्यान सुनीए। देखो पाकिस्तान ने एक बड़ी इंपॉर्टेंट गेम ये आ भी खेली है कि जोड़ा चाइनीज कौंसुलेट पर अटैक होया वो पाकिस्तान चाइना को दसद कि इंडिया बलूचिस्तानी तुहाडे इंटरैसते अटैक करवा रहा। ठीक है जी, सो चाइना भी प्रेशर पा रहा है कि तुसी पाकिस्तान नू तुसी अपनी टैररिज्म बंद करो, इंडिया नू भी कह रहा है तुसी पाकिस्तान नाल रिश्ते बनाओ। चाइना का अंबैसडर पंजाब आके एक गल कह के गया, बड़ी इंपॉर्टेंट गल है कि वह बड़ा अनयूजुअल विजिट सी चाइना के अंबैसडर नू पंजाब। सो पंजाब नू अगर कोरीडोर ओपन हुंदा है एक बहुत वड्डा इकोनॉमिक टूरिज्म का बेनीफिट कॉमर्स का बेनीफिट एक पंजाब की बिल्कुल ट्रांसफॉर्मेशन हो सकती है अगर ये कोरीडोर के नाल कॉमर्स ट्रेड इलेक्ट्रिसिटी एक्सपोर्ट गैस एक्सपोर्ट इंपोर्ट खुल जाते हैं, अफगानिस्तान तो गुड आ जाएंगे, रीजनल इंटीग्रेशन हो अज दुनिया किस पर चल रही है, अज दुनिया रीजनल कनैक्टिविटी रीजनल इंटैग्रेशन पर चल रही है। अगर असी ईस्ट इंडिया साड़ी एक्ट ईस्ट पॉलिसी है टू इंटीग्रेट विद बांग्लादेश एंड साउथ ईस्ट एशियन नेशन विद म्यांमार विद भूटान why not to the west which is more important ji theek hai that is last comment wada chahiye main charcha samapt karni hai vision ek utthe gal hui hai us charcha de vich ke vision wada hona chahida hai jehda jehda jitan layi khedda oh champion banda hai jehda risk nahi lenda oh kuch nahi kar sakda hun risk kinne lena hai dekho badi badkismati wali gal hai ke navjot singh sidhu de bade sincere te paak jehda initiative hai us de utte kintu parantu kite ja rahe hai political considerations de naal मैं फलां पार्टी नूं बिलोंग करदा तो मैनू इंडोक्ट्रिनाइज करके कहा भी तू सिद्धू दे खिलाफ बोल फलां मैं पार्टी नूं इस किस्म दी घटिया किस्म दी सोच घटिया किस्म दा विचार नहीं रखने चाहिए। जिहड़ी साफ गल देखो आ कंग साहब बैठे आ ये बीजेपी नूं बिलोंग करदे आ उहनां दे स्पोक्सपर्सन आ बड़ी ऑनेस्ट गल करदे आ आई एप्रीशिएट हिम एंड ही इज़ ए वेरी गुड परसन गुड ह्यूमन बीइंग। दूसरी इंपॉर्टेंट गल आ कि कैटालिटिक एजेंट तां किसी ने बनना ही बनना, कोई दुनिया दे विच कोई कम भी इनिशिएटिव तो कैटालिटिक एजेंट तो बगैर होया ही नहीं। अमनदास सफीर सिद्धू हो सकते हैं देखो मैं तो होर कहना मैं तो होर कहना आज जिहड़ा नवजोत सिंह सिद्धू इज ए हीरो इन पंजाब एंड अमरिंदर सिंह इज ए जीरो इन पंजाब। जिस किस्म दी घटिया स्पीच उसने की है ही इज बिकम वेरी बिग जीरो एंड आई कैन प्रेडिक्ट विद फुल कॉन्फिडेंस दैट द कमिंग जिहड़ी पार्लीमेंट पोल्स आ उस दे विच बहुत उसनू जवाब दे देनी पेगी। तो इस किस्म की घटिया पॉलिटिक्स अमरिंदर सिंह कर रहा जिहड़ा कि मैनू लगता सरपास कर गया बादलों नू। चलो बहुत धन्यवाद तुम अपनी तकरीर रखी है पता नहीं सियासत केड़े चश्मे लाए सारे मुद्दे देखेगी बरेडी कालू तुहाडा बहुत धन्यवाद डॉक्टर तुहाडा बहुत धन्यवाद तारा संधु तुहाडा बहुत धन्यवाद मालन सिंह कंग तुहाडा बहुत धन्यवाद अमृत धारनी तुहाडा बहुत धन्यवाद विक्रम सिंह तुहाडा बहुत धन्यवाद। सियासत पता नहीं केड़ी चश्मे लाउंदी हैगी है सियासत नूं पता होवे सब तो सानूं तां इह पता सानूं तां इह पता कि 70 साल का इंतजार खत्म होया सानूं इह पता कि 70 साल का इंतजार खत्म होया तो जिहड़े रस्ते है होर तैयार होने चाहिए हैगे है जे रस्ते होर नहीं तैयार होणगे इहदा मतलब साडी नीत दे विच खोट हैगा। जे किसी होर मुल्क दे विच जाके मोदी मोदी नहीं होई तो सिद्धू सिद्धू होगी तकलीफ है कि बहुत धन्यवाद।